ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅੰਕਲ ਜੀ, ਤੁਹਾਡਾ ਨਾਂ ਕੀ ਹੈ ਜੀ? ਮੇਰਾ ਨਾਮ ਹਰਨੇਕ ਸਿੰਘ ਹੈ ਜੀ। ਓਕੇ, ਤੇ ਤੁਹਾਡਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਮੇਰਾ ਜਨਮ 1950 ਦੇ ਵਿੱਚ ਹੋਇਆ। ਜਨਵਰੀ 11 1950 ਦੇ ਵਿੱਚ ਹੋਇਆ। ਪਿੰਡ ਮੇਰਾ ਮਈਆਂ ਵਾਲਾ ਕਲਾਂ, ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ, ਤਹਿਸੀਲ ਜ਼ੀਰਾ ਜੀ। ਪਿੰਡ ਮਿੰਗਲ ਮਈਆਂ ਵਾਲਾ। ਮਈਆਂ ਵਾਲਾ, ਹਾਂਜੀ। ਓਕੇ, ਪਿੰਡ ਮਈਆਂ ਵਾਲਾ। ਪਿੰਡ ਮਈਆਂ ਵਾਲਾ, ਓਕੇ। ਤੇ ਤੁਸੀਂ ਕੈਨੇਡਾ ਆਉਣ ਦਾ ਡਿਸੀਜਨ ਕਿਸ ਤਰ੍ਹਾਂ ਬਣਾਇਆ ਤੇ ਕਦੋਂ ਬਣਾਇਆ? ਮੇਰੇ ਜਿਹੜੇ ਫਾਦਰ ਇਨ ਲਾ ਸਾਹਿਬ ਸੀਗੇ ਤੇ ਦੋ ਮੇਰੇ ਬ੍ਰਦਰ ਇਨ ਲਾ, ਉਹ ਪਹਿਲਾਂ ਕੈਨੇਡਾ ਵਿੱਚ ਰਹਿੰਦੇ ਹੁੰਦੇ ਸੀਗੇ। ਓਕੇ। ਤੇ 1967 ਦੇ ਵਿੱਚ ਮੇਰੀ ਮੈਰਿਜ ਹੋਈ ਆ। 1967 ਦੇ ਵਿੱਚ। ਓਕੇ, ਹਾਂਜੀ, ਉਹਦੇ ਵਿੱਚ ਮੇਰੀ ਮੈਰਿਜ ਹੋਈ ਆ। ਤੇ ਉਸ ਤੋਂ ਬਾਅਦ ਉਹ ਮੇਰੇ ਇਨ-ਲਾਜ਼ ਦਾ ਜਿਹੜਾ ਅੱਧੀ ਫੈਮਿਲੀ ਇੱਧਰ ਸੀਗੀ, ਅੱਧੀ ਉੱਧਰ ਸੀਗੀ। ਸੋ ਉਹਨਾਂ ਦੇ ਨਾਲ ਫਿਰ ਉਸ ਟਾਈਮ ਤੇ ਜੋ ਮੈਂ ਟੀਨੇਜ ਵਿੱਚ ਸੀਗਾ, ਆਪਦਾ 18-19 ਸਾਲ ਦੀ ਮੇਰੀ ਉਮਰ ਸੀਗੀ। ਤੇ ਉਦੋਂ ਸਾਰਿਆਂ ਦਾ ਜੀ ਕਰਦਾ ਬਾਹਰ ਜਾਈਏ, ਬਾਹਰਲੇ ਕੰਟਰੀ ਵਿੱਚ। ਸਹੀ ਗੱਲ ਹੈ, ਚਾਹ ਹੁੰਦਾ ਜੀ। ਹਾਂਜੀ। ਤੇ ਉਹ ਫਿਰ ਮੇਰੇ ਇਨ-ਲਾਜ਼ ਹੋਣ ਕਰਕੇ ਕੈਨੇਡਾ ਦੇ ਵਿੱਚ, ਤੇ ਮੈਰਿਜ ਮੇਰੀ ਹੋ ਚੁੱਕੀ ਸੀਗੀ। ਤੇ ਮੈਰਿਜ ਤੁਹਾਡੀ ਇੰਡੀਆ 'ਚ ਹੀ ਹੋਈ? ਮੈਰਿਜ ਮੇਰੀ ਇੰਡੀਆ ਹੋਈ। ਹਾਂਜੀ, ਓਕੇ। ਉਹ ਇਸ ਕਰਕੇ ਫਿਰ ਅਸੀਂ ਇਰਾਦਾ ਬਣਾਇਆ ਵੀ ਉਹ ਇੱਥੇ ਹੈਗੇ ਆ। ਹਾਂਜੀ। ਜਦੋਂ ਮਿਲਣ ਆਉਂਦੇ ਹੁੰਦੇ ਸੀ ਤੇ ਉਹ ਬੜਾ ਵਧੀਆ ਲੱਗਦਾ ਹੁੰਦਾ ਸੀ। ਤੇ ਅਸੀਂ ਵੀ ਇਰਾਦਾ ਬਣਾ ਲਿਆ, ਮੈਂ ਤੇ ਮੇਰੀ ਵਾਈਫ ਨੇ, ਵੀ ਆਪਾਂ ਵੀ ਕੈਨੇਡਾ ਚਲੇ ਗਏ। ਹਾਂਜੀ, ਇਹ ਬੜੀ ਵਧੀਆ ਗੱਲ ਹੈ ਜੀ। ਤੇ ਤੁਹਾਡਾ ਸਟੇਟਸ ਕੀ ਸੀਗਾ ਇਮੀਗ੍ਰੇਸ਼ਨ ਦਾ ਜਦੋਂ ਤੁਸੀਂ ਕੈਨੇਡਾ ਆਏ? ਐਜ਼ ਅ ਵਿਜ਼ਿਟਰ ਆਏ ਸੀ ਕਿ ਕਿੱਦਾਂ? ਨਹੀਂ ਜੀ, ਵੈਸੇ ਪਹਿਲਾਂ ਮੇਰੇ ਫਾਦਰ ਲਾ ਸਾਹਿਬ ਨੇ ਕੋਸ਼ਿਸ਼ ਕੀਤੀ ਸੀ, ਪਰਮਾਨੈਂਟ ਰੈਜ਼ੀਡੈਂਟ ਦੀ ਐਪਲੀਕੇਸ਼ਨ ਕੀਤੀ ਸੀ ਸਾਡੀ, ਮੇਰੀ ਤੇ ਮੇਰੀ ਵਾਈਫ ਦੀ। ਓਕੇ। ਉਹਦੇ ਵਿੱਚ ਮੈਨੂੰ ਕੈਨੇਡੀਅਨ ਐਮਬੈਸੀ ਦਿੱਲੀ ਨੇ ਮੈਨੂੰ ਰਿਜੈਕਟ ਕਰਤਾ ਸੀ। ਓਕੇ। ਉਹ ਮੈਨੂੰ ਕਹਿੰਦੇ ਵੀ ਮੇਰੀ ਇੰਟਰਵਿਊ ਤੋਂ ਬਾਅਦ ਮੈਨੂੰ ਉਹਨਾਂ ਨੇ ਚਿੱਠੀ ਭੇਜਤੀ ਸੀ ਬਈ ਸਾਨੂੰ ਇੰਝ ਲੱਗਦਾ ਵੀ ਤੁਸੀਂ ਕੈਨੇਡਾ ਦੇ ਵਿੱਚ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਸਕਦੇ। ਓਕੇ। ਸੋ ਫਿਰ ਮੈਂ ਉਮੀਦ ਹਟਾ ਲਈ ਸੀ। ਉਸ ਤੋਂ ਬਾਅਦ 1970 ਦੇ ਵਿੱਚ ਇੰਡੀਆ ਤੋਂ, ਪੰਜਾਬ ਤੋਂ ਖਾਸ ਕਰਕੇ ਕਾਫੀ ਲੋਕ ਜਿਹੜੇ ਸੀਗੇ ਉਹ ਕੈਨੇਡਾ ਆਉਣੇ ਸ਼ੁਰੂ ਹੋ ਗਏ। ਇੱਕ ਕਿਸਮ ਦਾ ਵੀਜ਼ੇ ਤੋਂ ਬਿਨਾਂ ਐਂਟਰੀ ਸ਼ੁਰੂ ਹੋ ਗਈ ਸੀ ਜੀ। ਓਕੇ। ਕੈਨੇਡਾ ਦੇ ਵਿੱਚ 1970 ਦੇ ਵਿੱਚ ਤੁਸੀਂ ਬਿਨਾਂ ਵੀਜ਼ੇ ਤੋਂ ਐਂਟਰ ਕਰ ਸਕਦੇ ਸੀ। ਤੇ ਉਹ ਵੀਜ਼ਾ ਤੁਹਾਨੂੰ ਐਂਟਰੀ ਵੀਜ਼ਾ ਮਿਲਦਾ ਸੀ ਵੈਨਕੂਵਰ 에ਅਰਪੋਰਟ ਤੇ ਜਾਂ ਹੋਰ ਕਿਸੇ 에ਅਰਪੋਰਟ ਤੇ, ਕੈਨੇਡੀਅਨ 에ਅਰਪੋਰਟ ਤੇ। ਓਕੇ। ਤੇ ਤੁਸੀਂ ਫਿਰ ਉਸ ਤਰ੍ਹਾਂ ਆਏ ਕੈਨੇਡਾ? ਹਾਂਜੀ, ਮੈਂ ਤੇ ਮੇਰੀ ਵਾਈਫ ਅਸੀਂ ਬਿਨਾਂ ਵੀਜ਼ੇ ਤੋਂ ਹੀ ਓਕੇ ਟਿਕਟ ਲੈ ਲਈ ਸੀਗੀ। ਤੇ ਅਸੀਂ ਰਿਟਰਨ ਟਿਕਟ ਲੈ ਕੇ ਦੋਨੋਂ ਅਸੀਂ 1971 ਦੇ ਵਿੱਚ 15 ਮਈ ਨੂੰ ਵੈਨਕੂਵਰ 에ਅਰਪੋਰਟ ਤੇ ਲੈਂਡ ਕੀਤਾ ਸੀਗਾ। ਓਕੇ। ਤੇ ਉੱਥੇ ਲੈਂਡ ਹੋਣ ਤੋਂ ਬਾਅਦ ਸਾਨੂੰ ਉਹਨਾਂ ਨੇ 6 ਮਹੀਨੇ ਦਾ ਵਿਜ਼ਟਰ ਵੀਜ਼ਾ ਦੇ ਦਿੱਤਾ ਸੀ। ਓਕੇ, ਠੀਕ ਹੈ। ਤੇ ਫਿਰ ਉਦੋਂ ਬਾਅਦ ਥੋੜਾ ਜਿਹਾ ਮੈਨੂੰ ਆਪਣੇ ਜਿਹੜੇ ਤੁਹਾਡੇ ਪਹਿਲੇ ਕੁਝ ਦਿਨ ਸੀਗੇ ਵੈਨਕੂਵਰ ਦੇ ਵਿੱਚ, ਜਿੱਦਾਂ ਤੁਸੀਂ ਲੈਂਡ ਹੋਏ ਹੈ ਨਾ 에ਅਰਪੋਰਟ ਤੋਂ ਬਾਹਰ ਨਿਕਲੇ, ਫਿਰ ਥੋੜੇ ਜਿਹੜੇ ਸਟਾਰਟਿੰਗ ਦੇ ਡੇਜ਼ ਸੀਗੇ ਉਹਦੇ ਬਾਰੇ ਥੋੜਾ ਜਿਹਾ ਦੱਸਿਓ। ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ? ਤੁਸੀਂ ਕੀ ਦੇਖਿਆ? ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਸੀ ਉਸ ਟਾਈਮ ਤੇ? ਜਦੋਂ ਅਸੀਂ ਵੈਨਕੂਵਰ ਉਤਰੇ ਬਹੁਤ ਵਧੀਆ ਲੱਗਦਾ ਸੀ, ਕਿਉਂਕਿ ਪੰਜਾਬ ਦੇ ਮਾਹੌਲ ਦਾ ਤੇ ਉੱਥੋਂ ਦਾ ਤੇ ਇੱਥੋਂ ਦਾ ਬਹੁਤ ਵੱਡਾ ਅੰਤਰ ਸੀ। ਹਾਂਜੀ। ਦੂਸਰੀ ਗੱਲ ਇਹ ਸੀ, ਸਾਡੇ ਵੇਲੇ, ਉਹਨਾਂ ਟਾਈਮਾਂ ਵੇਲੇ 1960ਵੇਂ ਦੇ ਦਹਾਕੇ ਦੇ ਵਿੱਚ, ਉਦੋਂ ਇੰਗਲਿਸ਼ 6ਵੀਂ ਜਮਾਤ ਵਿੱਚ ਸ਼ੁਰੂ ਹੁੰਦੀ ਸੀ ABC। ਓਕੇ। ਸੋ ਪਹਿਲੀਆਂ ਕਲਾਸਾਂ ਵਿੱਚ ਫਸਟ ਗ੍ਰੇਡ ਤੋਂ ਨਹੀਂ, ਹੁਣ ਤਾਂ ਵੈਸੇ ਪੰਜਾਬ ਵਿੱਚ ਥਾਂ ਸਕੂਲ ਖੁੱਲ੍ਹੇ ਨੇ। ਹਾਂਜੀ। ਤੇ ਮੈਂ ਫਿਰ 6ਵੀਂ ਜਮਾਤ ਦੇ ਵਿੱਚ ਹੀ ABC ਸਿੱਖਣੀ ਸ਼ੁਰੂ ਕੀਤੀ ਸੀ। ਸੋ ਇਸ ਕਰਕੇ ਇੰਗਲਿਸ਼ ਦੀ ਜਿਹੜੀ ਸੀਗੀ ਕਾਫੀ ਸ਼ਾਰਟੇਜ ਸੀ ਉਦੋਂ ਮੈਨੂੰ। ਤੇ ਮੈਂ ਜਦੋਂ ਵੈਨਕੂਵਰ ਉਤਰਿਆ ਤੇ ਵੈਸੇ ਤਾਂ ਸਮਝ ਘੱਟ ਲੱਗਦੀ ਸੀ, ਕਿਉਂਕਿ ਲੋਕ ਸਲੈਂਗ ਵੀ ਬਹੁਤ ਬੋਲਦੇ। ਹਾਂਜੀ, ਸਹੀ ਗੱਲ ਹੈ। ਤੇ ਬਾਕੀ ਨਵੇਂ ਆਏ ਨੂੰ ਤਕਲੀਫ ਹੁੰਦੀ ਆ, ਭਾਵੇਂ ਉਹ ਕਿੰਨਾ ਵੀ ਪੜ੍ਹਿਆ ਹੋਵੇ ਤੇ ਉਹਨੂੰ ਤਕਲੀਫ ਹੁੰਦੀ। ਮੇਰੀ ਵਾਈਫ ਦੇ ਇੱਥੇ ਤਾਇਆ ਜੀ ਰਹਿੰਦੇ ਸੀ ਲੈਂਗਲੀ, ਉਹਨਾਂ ਦਾ ਬਿਜ਼ਨਸ ਸੀਗਾ, ਤਕੜਾ ਬਿਜ਼ਨਸ ਸੀ। ਪੁਰਾਣੇ ਡਰਟੀ 30 ਦੇ ਆਏ ਨੇ ਉਹ, 1930 ਦੇ ਡਰਟੀ 30 ਜਿਹਨੂੰ ਕਹਿੰਦੇ ਆ। 1930 ਦੇ ਵਿੱਚ ਇੱਥੇ ਬਹੁਤ ਕੈਨੇਡਾ ਵਿੱਚ ਬੁਰੇ ਹਾਲ ਸੀ। ਅੱਛਾ। ਜਿਹਨੂੰ ਕਿ ਡਰਟੀ 30 ਦਾ ਨਾਮ ਦਿੰਦੇ ਆ। ਓਕੇ, ਮੈਨੂੰ ਨਹੀਂ ਪਤਾ ਸੀਗਾ। ਹਾਂਜੀ, ਤੁਸੀਂ ਉਹਦੀ ਦੀ ਹਿਸਟਰੀ ਪੜ੍ਹਿਓ? ਬਿਲਕੁਲ ਜੀ, ਬਿਲਕੁਲ। ਮੈਂ ਜਦੋਂ ਆਇਆ ਫਿਰ ਮੈਂ ਉਹਨਾਂ ਕੋਲੋਂ ਹਿਸਟਰੀ ਪੁੱਛਦਾ ਹੁੰਦਾ ਸੀਗਾ। ਹਾਂਜੀ। ਬਈ ਤਾਇਆ ਜੀ, ਤੁਸੀਂ ਜਦੋਂ 1930 ਵਿੱਚ ਇੱਥੇ ਸੀ, ਉਦੋਂ ਦਾ ਮੈਨੂੰ ਮਾਹੌਲ ਦੱਸੋ, ਕਿਉਂਕਿ ਮੈਂ ਆਪ ਹਿਸਟਰੀ ਸਟੂਡੈਂਟ ਆ। ਓਕੇ। ਮੈਨੂੰ ਹਰੇਕ ਚੀਜ਼ ਦੀ ਮੈਂ ਜਾਣਕਾਰੀ ਲੈਣ ਵਾਸਤੇ ਬੜਾ ਉਤਸੁਕ ਹੁੰਦਾ। ਨਹੀਂ, ਉਹ ਤਾਂ ਬੜੀ ਵਧੀਆ ਗੱਲ ਹੈ। ਮੈਂ ਫਿਰ ਉਹਨਾਂ ਨੂੰ ਪੁੱਛਿਆ, ਫਿਰ ਉਹਨਾਂ ਨੇ ਦੱਸਿਆ ਮੈਨੂੰ ਬਈ ਉਸ ਵਕਤ
ਤੁਸੀਂ ਇਹ ਕਹਿ ਸਕਦੇ ਹੋ ਵੀ ਸਿਸਟਮ ਫੇਲ ਹੀ ਸੀ ਕੈਨੇਡਾ ਦੇ ਵਿੱਚ। ਲੋਕਾਂ ਕੋਲੇ ਜੌਬਸ ਹੈ ਨਹੀਂ ਸੀਗੀਆਂ, ਇੱਕ ਕਿਸਮ ਦੀ ਭੁੱਖਮਰੀ ਮੈਂ ਕਹਿ ਸਕਦਾ। recession time, big, great or rather great depression, big depression ਸੀ ਉਸ ਵਕਤ ਤੇ। ਆਮ ਇਹ ਮਸ਼ਹੂਰ ਆ 1930 ਦੀ ਡਿਪਰੈਸ਼ਨ ਜਾਂ ਡਰਟੀ 30 ਕਹਿੰਦੇ ਆ, ਤੇ ਬਹੁਤ ਜ਼ਿਆਦਾ ਉਹ ਪੇਨਫੁਲ ਸੀ ਉਹ ਟਾਈਮ। ਕਿਸੇ ਕੋਲ ਕੋਈ ਪੈਸਾ ਨਹੀਂ ਹੁੰਦਾ ਸੀਗਾ, ਤੇ ਮੈਂ ਇਹ ਕਹਿ ਸਕਦਾ ਸੀਗਾ ਕੋਈ ਜਿਹੜਾ ਕੈਨੇਡੀਅਨ ਇੱਕ ਕੁਆਟਰ ਹੁੰਦਾ ਜਿਹਨੂੰ ਚੁਆਨੀ ਕਹਿੰਦੇ ਨੇ ਆਪਾਂ, ਹਾਂਜੀ, ਤੇ ਉਹੀ ਮਸਾਂ ਬਣਦੀ ਸੀ ਇੱਕ ਦਿਨ ਦੇ ਵਿੱਚ। ਤੇ ਬਹੁਤ ਜ਼ਿਆਦਾ ਜਿਹੜਾ ਮਾਹੌਲ ਸੀਗਾ ਮਾੜਾ ਸੀਗਾ ਉਸ ਵਕਤ। ਹਾਂਜੀ, ਤੇ ਜਦੋਂ ਅਸੀਂ 71 ਦੇ ਵਿੱਚ ਇੱਥੇ ਆਏ ਆ, ਮੈਂ ਤੇ ਮੇਰੀ ਵਾਈਫ, ਤੇ ਉਸ ਤੋਂ ਬਾਅਦ ਸਾਨੂੰ ਸਾਡੇ ਰਿਸ਼ਤੇਦਾਰਾਂ ਨੇ ਲੈਂਗਲੀ ਸੰਭਾਲਿਆ 2 ਹਫ਼ਤੇ। ਤੁਹਾਨੂੰ 에어ਪੋਰਟ ਲੈਣ ਕੌਣ ਆਇਆ ਸੀ? ਤੁਹਾਡੇ ਉਹੀ ਤਾਇਆ ਜੀ ਜਿਹੜੇ ਲੈਂਗਲੀ ਰਹਿੰਦੇ ਨੇ? ਮੇਰੇ ਤਾਇਆ ਜੀ ਦਾ ਪਰਿਵਾਰ ਲੈਣ ਆਇਆ ਸੀ। ਓਕੇ ਓਕੇ, ਮੇਰੇ ਵਾਈਫ ਤੇ ਤਾਇਆ ਜੀ ਸੀ। ਵਾਈਫ ਦੀ ਤਾਇਆ ਜੀ, ਹਾਂਜੀ, ਉਹਨਾਂ ਦਾ ਪਰਿਵਾਰ ਲੈਣ ਆਇਆ ਸੀ। ਉਸ ਤੋਂ ਬਾਅਦ ਫਿਰ ਅਸੀਂ 2 ਹਫ਼ਤੇ ਲੈਂਗਲੀ ਰਹੇ। ਉਹਨਾਂ ਦਾ ਬਿਜ਼ਨਸ ਹੈਗਾ ਕਲੋਵਰਡੇਲ ਫਿਊਲ। ਓਕੇ, ਹਾਂਜੀ, ਤੇ ਹਾਗ ਫਿਊਲ ਦਾ ਉਹਨਾਂ ਦਾ ਬਿਜ਼ਨਸ ਆ, ਤੇ ਉੱਥੇ 2 ਹਫ਼ਤੇ ਰਹੇ। ਉਸ ਤੋਂ ਬਾਅਦ ਫਿਰ ਮੇਰੇ ਜਿਹੜੇ ਵੱਡੇ ਬਰਦਨਲਾ ਸੀਗੇ ਸਰਦਾਰ ਨਰਮਲ ਸਿੰਘ, ਉਹ ਪ੍ਰਿੰਸ ਨੂੰ ਪੜ੍ਹਾਉਂਦੇ ਹੁੰਦੇ ਸੀ, ਤੇ ਫਿਰ ਉਹਨਾਂ ਨੇ ਫਾਦਰ-ਲਾ ਮੇਰੇ ਰਹਿੰਦੇ ਹੁੰਦੇ ਸੀਗੇ ਮੈਕੈਂਜੀ। ਹਾਂਜੀ ਹਾਂਜੀ, ਤੇ ਉਹਨਾਂ ਨੇ ਫਿਰ ਸਾਨੂੰ ਇੱਥੋਂ ਟਿਕਟ ਲੈ ਕੇ ਤੇ ਸਾਨੂੰ ਪ੍ਰਿੰਸ ਜਾਰਜ ਨੂੰ ਚੜਾਤਾ। ਤੁਹਾਡੇ ਕੈਨੇਡਾ ਆਉਣ ਦੇ 2 ਹਫ਼ਤਿਆਂ ਦੇ ਬਾਅਦ? 2 ਹਫ਼ਤਿਆਂ ਦੇ ਬਾਅਦ, ਠੀਕ ਹੈ ਜੀ। ਅਸੀਂ ਇੱਥੋਂ ਪ੍ਰਿੰਸ ਜਾਰਜ ਨੂੰ ਚਲੇ ਗਏ। ਠੀਕ ਹੈ ਜੀ। ਪ੍ਰਿੰਸ ਜਾਰਜ ਅਸੀਂ 2 ਰਾਤਾਂ ਰਹੇ ਹਾਂ, ਤੇ ਉਸ ਤੋਂ ਬਾਅਦ ਸਾਨੂੰ ਜਿੱਥੇ ਮੇਰੇ ਵੱਡੇ ਬ੍ਰਦਰ-ਲਾ ਹੈਗੇ ਪ੍ਰਿੰਸ ਰੂਪੜ, ਉੱਥੇ ਮੈਨੂੰ ਤੇ ਮੇਰੀ ਵਾਈਫ ਨੂੰ ਉਹਨਾਂ ਨੇ ਭੇਜਤਾ। ਫਿਰ ਅਸੀਂ 4-5 ਮਹੀਨੇ ਅਸੀਂ ਪ੍ਰਿੰਸ ਰੂਪੜ ਰਹੇ ਉਹਨਾਂ ਦੇ ਕੋਲੇ। ਓਕੇ, ਉਸ ਵਕਤ ਮੈਂ ਜਦੋਂ ਅਸੀਂ ਇੰਡੀਆ ਤੋਂ, ਮੇਰੀ ਵਾਈਫ ਉਹ ਪ੍ਰੈਗਨੈਂਟ ਸੀਗੇ। ਓਕੇ, ਤੇ ਮੇਰਾ ਜਿਹੜਾ ਲੜਕਾ ਹੋਇਆ, ਪਹਿਲਾ ਜਿਹੜਾ ਵੱਡਾ ਲੜਕਾ ਹੋਇਆ, ਉਹ ਅਗਸਤ 6 ਨੂੰ ਹੋਇਆ। ਠੀਕ ਹੈ ਜੀ। ਤੇ ਉਹ ਅਸੀਂ ਮਤਲਬ ਕਿ ਸਾਡੇ ਆਉਣ ਤੋਂ ਤਕਰੀਬਨ 4-5 ਮਹੀਨੇ ਬਾਅਦ ਲੜਕੇ ਦਾ ਜਨਮ ਹੋ ਗਿਆ। ਓਕੇ, ਤੇ ਉਹਦੇ ਨਾਲ ਫਿਰ ਸਾਡਾ ਜਿਹੜਾ ਸੀਗਾ ਉਹ ਇੱਥੋਂ ਦਾ ਬੋਰਨ ਹੋ ਗਿਆ, ਤੇ ਸਾਡੀ ਜਿਹੜੀ ਇਮੀਗ੍ਰੇਸ਼ਨ ਸਾਡੀ ਬਹੁਤ ਸੌਖ ਹੋ ਗਈ। ਤੇ ਉਸ ਤੋਂ ਬਾਅਦ ਅਸੀਂ ਪ੍ਰਿੰਸ ਰੂਪੜ ਤੋਂ ਫਿਰ ਮੇਰਾ ਜਿਹੜਾ ਦੂਸਰਾ ਬ੍ਰਦਰ-ਲਾ ਸੀਗਾ ਛੋਟਾ, ਤੇ ਮੇਰਾ ਸਹੁਰਾ ਸਾਹਿਬ ਉਹ ਫਿਰ ਮੂਵ ਹੋ ਗਏ ਟੈਰਸ। ਓਕੇ, ਫਿਰ ਅਸੀਂ ਵੀ ਟੈਰਸ ਮੂਵ ਹੋ ਗਏ। ਤੇ ਤੁਸੀਂ ਪ੍ਰਿੰਸ ਰੂਪੜ ਜਦੋਂ ਸੀਗੇ, ਤੁਸੀਂ ਫਿਰ ਉੱਥੇ ਕੁਝ ਕੰਮ ਨਹੀਂ ਕੀਤਾ? ਤੁਸੀਂ? ਮੈਂ ਉਦੋਂ ਕੰਮ ਨਹੀਂ ਕਰ ਸਕਦਾ ਸੀ, ਮੇਰੇ ਕੋਲੇ ਵੀਜ਼ਾ ਨਹੀਂ, ਪਰਮਿਟ ਨਹੀਂ ਸੀ। ਹਾਂ, ਦੈਟਸ ਵਾਈ। ਫਿਰ ਤੁਸੀਂ ਵੀਜ਼ਾ ਵਿਜ਼ਟਰ ਸੀ। ਓਕੇ, ਤੇ ਪਰਮਿਟ ਨਹੀਂ ਸੀ ਮੇਰੇ ਕੋਲੇ, ਪਰ ਮੇਰੇ ਵੱਡੇ ਸਾਲਾ ਸਾਹਿਬ ਨੇ ਸਾਡੀ ਮਦਦ ਕੀਤੀ। ਬੱਚਾ ਵੀ ਛੋਟਾ ਸੀ ਜੀ। ਹਾਂਜੀ ਹਾਂਜੀ, ਬਿਲਕੁਲ ਜੀ। ਉਹਨਾਂ ਨੇ ਸਾਨੂੰ ਸਾਂਭਿਆ 3-4 ਮਹੀਨੇ ਵਾਸਤੇ। ਓਕੇ, ਤੇ ਉਸ ਤੋਂ ਬਾਅਦ ਫਿਰ ਸਾਨੂੰ ਉਹਨੇ ਸੋਚਿਆ ਵੀ ਇਹ ਜ਼ਿੰਮੇਵਾਰੀ ਮੇਰੇ ਫਾਦਰ-ਲਾ ਦੀ ਆ। ਹਾਂਜੀ, ਫਿਰ ਸਾਨੂੰ ਉਹਨਾਂ ਨੇ ਟੈਰਸ ਭੇਜਤਾ, ਮੈਨੂੰ ਤੇ ਮੇਰੀ ਵਾਈਫ ਨੂੰ। ਠੀਕ ਹੈ ਜੀ। ਫਿਰ ਉੱਥੇ ਅਸੀਂ ਰਹੇ ਆ ਮੇਰੇ ਸਾਧੂ ਸਾਹਿਬ ਦੇ ਪਰਿਵਾਰ ਦੇ ਨਾਲ। ਠੀਕ ਹੈ ਜੀ। ਮੇਰੀ ਵਾਈਫ ਦੀ ਸਿਸਟਰ ਸੀ, ਤੇ ਮੇਰੇ ਸਾਧੂ ਸਾਹਿਬ ਸੀਗੇ। ਹਾਂਜੀ, ਉਹ ਟੈਰਸ ਰਹਿੰਦੇ ਹੁੰਦੇ ਸੀ। ਅਸੀਂ ਫਿਰ ਉਹਨਾਂ ਦੇ ਨਾਲ ਅਸੀਂ ਰਹੇ ਆ ਕੋਈ ਤਕਰੀਬਨ 6 ਮਹੀਨੇ। 6 ਮਹੀਨੇ 8 ਮਹੀਨੇ ਉਹਨਾਂ ਦੇ ਨਾਲ ਰਹੇ ਆ। ਠੀਕ ਹੈ ਜੀ। ਬੱਚਾ ਵੀ ਸੀ ਉਦੋਂ। ਹਾਂਜੀ ਹਾਂਜੀ, ਛੋਟਾ। ਤੇ ਮਤਲਬ ਕਿ ਔਖੇ ਦਿਨ ਸੀ ਉਦੋਂ ਬਹੁਤ ਜ਼ਿਆਦਾ। ਇੱਕ ਤਾਂ ਨਵੇਂ ਆਏ ਸੀਗੇ, ਸਿਸਟਮ ਦਾ ਪਤਾ ਨਹੀਂ ਸੀਗਾ। ਦੂਸਰਾ ਕੋਈ ਕੰਮ ਨਹੀਂ ਸੀਗਾ। ਫਿਰ ਬੱਚਾ ਛੋਟਾ ਸੀ, ਉਹਦੇ ਖਰਚ ਸੀਗੇ, ਤੇ ਇਸ ਕਰਕੇ ਫਾਈਨੈਂਸ਼ਲੀ ਬਹੁਤ ਜ਼ਿਆਦਾ ਹਾਰਡ ਸੀਗਾ। ਸਾਡਾ ਜਿਹੜਾ ਖਰਚਾ ਸੀ, ਮੇਰੇ ਸਾਧੂ ਸਾਹਿਬ ਨੂੰ ਮੇਰੇ ਫਾਦਰ-ਲਾ ਥੋੜ੍ਹਾ ਜਿਹਾ ਦਿੰਦੇ ਹੁੰਦੇ ਸੀਗੇ ਖਾਣ ਪੀਣ ਦਾ, ਤੇ ਉਹਦੇ ਨਾਲ ਮਤਲਬ ਕਿ ਜਿਹੜਾ ਹੈਗਾ ਸੀਗਾ ਸਾਡਾ ਗੁਜ਼ਾਰਾ ਹੁੰਦਾ ਸੀਗਾ। ਫਿਰ ਅਸੀਂ ਜਦੋਂ ਬੱਚੇ ਦਾ ਜਨਮ ਹੋ ਗਿਆ ਅਗਸਤ ਵਿੱਚ, ਫਿਰ ਅਸੀਂ ਸੋਚਿਆ ਵੀ ਪਰਮਾਨੈਂਟ ਰੈਜ਼ੀਡੈਂਸ ਵਾਸਤੇ ਐਪਲੀਕੇਸ਼ਨ ਕਰ ਦਈਏ। ਫਿਰ ਅਸੀਂ ਇਹਨੂੰ ਪ੍ਰਿੰਸ ਜਾਰਜ ਚੁਣਿਆ ਐਪਲੀਕੇਸ਼ਨ ਕਰਨ ਵਾਸਤੇ। ਠੀਕ ਹੈ ਜੀ। ਇਮੀਗ੍ਰੇਸ਼ਨ ਡਿਪਾਰਟਮੈਂਟ ਜਿਹੜਾ ਹੈਗਾ ਪ੍ਰਿੰਸ ਜਾਰਜ, ਅਸੀਂ ਉੱਥੇ ਗਏ, ਤੇ ਮੈਂ, ਮੇਰੀ ਵਾਈਫ ਤੇ ਛੋਟਾ ਲੜਕਾ ਬੱਚਾ 3-4 ਮਹੀਨੇ ਦਾ ਸੀ। ਉਹ ਅਸੀਂ ਉੱਥੇ ਗਏ, ਤੇ ਉਹਨਾਂ ਨੇ ਸਾਨੂੰ ਇਮੀਗ੍ਰੇਸ਼ਨ ਆਫਿਸਰ ਨੇ ਕਿਹਾ ਤੁਸੀਂ ਐਪਲੀਕੇਸ਼ਨ ਆਪਦੀ ਆਪ ਭਰੋ। ਠੀਕ ਹੈ। ਗਲਤ ਵੀ ਭਰ ਲਈ, ਕੋਈ ਨਹੀਂ, ਤੁਸੀਂ ਆਪ ਭਰੋ, ਮੈਂ ਵੇਖਣਾ ਚਾਹੁੰਦਾ। ਉਹ ਫਿਰ ਮੈਂ ਉੱਥੇ, ਅਸੀਂ ਹੋਟਲ 'ਚ ਰਹੇ ਸੀ, ਤੇ ਮੈਂ ਆਪਦੀ ਐਪਲੀਕੇਸ਼ਨ ਆਪ ਕੀਤੀ, ਆਪ ਫਿਲ ਕਰਕੇ ਜਿਹੋ ਜਿਹੀ ਮੈਨੂੰ ਆਈ, ਤੇ ਮੈਂ ਐਪਲੀਕੇਸ਼ਨ ਕਰਤੀ। ਤੇ ਮੇਰਾ ਜਿਹੜਾ ਪ੍ਰੋਸੈਸ ਸੀਗਾ ਇਮੀਗ੍ਰੇਸ਼ਨ ਦਾ, ਉਹ ਸ਼ੁਰੂ ਹੋ ਗਿਆ ਅਗਸਤ-ਸਤੰਬਰ ਦੇ ਵਿੱਚ। ਤੇ ਉਸ ਤੋਂ ਬਾਅਦ ਫਿਰ
ਉਹਨਾਂ ਨੇ ਮੈਨੂੰ ਇੰਟਰਵਿਊ ਤੇ ਸੱਦਿਆ ਤੇ ਲੜਕਾ ਉਦੋਂ 4-5 ਮਹੀਨੇ ਦਾ ਸੀਗਾ ਤੇ ਦਸੰਬਰ ਦੇ ਵਿੱਚ ਮੇਰੇ ਪਰਮਨੈਂਟ ਰੈਜ਼ੀਡੈਂਸ ਦੇ ਸਟੈਂਪ ਲੱਗ ਗਈ। ਸੋ ਵਿਦਨ ਅ ਈਅਰ? ਯੈਸ, ਵਿਦਨ ਅ ਈਅਰ। ਆਈ ਕੈਨ ਸੇ ਮੇਰੇ ਹਿਸਾਬ ਦੇ ਨਾਲ 8 ਮਹੀਨਿਆਂ ਦੇ ਵਿੱਚ 8 ਮਹੀਨਾ ਚ ਮੈਨੂੰ ਪਰਮਨੈਂਟ ਸਟੇਟਸ ਮਿਲ ਗਿਆ। ਓਕੇ, ਫਿਰ ਉਹਦੇ ਬਾਅਦ ਫਿਰ ਤੁਸੀਂ ਫਿਰ ਕੰਮ ਕਰਨਾ ਸਟਾਰਟ ਕੀਤਾ? ਉਸ ਤੋਂ ਬਾਅਦ ਫਿਰ ਮੈਂ ਕੰਮ ਕਰਨਾ ਸ਼ੁਰੂ ਕੀਤਾ। ਠੀਕ ਹੈ ਜੀ। ਪਰ ਉਹਨਾਂ ਟਾਈਮਾਂ ਵੇਲੇ ਕੰਮ ਨਹੀਂ ਮਿਲਦੇ ਸੀ ਜੀ। ਹਾਂਜੀ। ਕੰਮ ਹੁਣ ਤਾਂ ਲੋਕ ਕੰਮ ਨਹੀਂ ਕਰਦੇਗੇ, ਹੁਣ ਜੌਬਸ ਇੰਨੀਆਂ ਹੈਗੀਆਂ, ਲੋਕ ਕੰਮ ਕਰਕੇ ਰਾਜੀ ਨਹੀਂ। ਅਸੀਂ ਜਿਹੜੀਆਂ ਸਾਬ ਮਿੱਲਾਂ ਹੁੰਦੀਆਂ ਸੀ ਉੱਥੇ ਜਾਂਦੇ। ਹਾਂਜੀ ਹਾਂਜੀ। ਤੁਸੀਂ ਤਾਂ ਫਿਰ ਟੈਰੇਸ ਹੀ ਸੀਗੇ? ਟੈਰੇਸ ਸੀ। ਟੈਰੇਸ, ਓਕੇ ਓਕੇ। ਟੈਰੇਸ ਨੂੰ ਅਸੀਂ ਜਾਂਦੇ ਹੁੰਦੇ ਸੀਗੇ, 2-3 ਚੱਕਰ ਮਾਰੇ ਸੀ ਪ੍ਰਿੰਸ ਜਾਰਜ ਦੇ ਇਮੀਗ੍ਰੇਸ਼ਨ ਦੇ ਚੱਕਰ ਦੇ ਵਿੱਚ। ਤੇ ਅਸੀਂ ਫਿਰ ਉੱਥੇ ਮੈਂ ਜੌਬ ਲੱਭਣ ਦੀ ਕੋਸ਼ਿਸ਼ ਕੀਤੀ। ਉਹ ਜੌਬ ਦੇਖੋ 3 ਸ਼ਿਫਟਾਂ ਹੁੰਦੀਆਂ ਸੀ ਸਾਬ ਮਿੱਲ ਦੇ ਵਿੱਚ, ਤੇ ਮੈਂ ਆਪਦੇ ਸਟੀਲ ਟੋ ਤੇ ਸਿਰ ਤੇ ਮੈਂ ਉਹਦਾ ਮੋਨਾ ਹੁੰਦਾ ਸੀਗਾ। ਓਕੇ। ਮੇਰੇ ਕੇਸ ਨਹੀਂ ਰੱਖੇ ਹੁੰਦੇ ਸੀ। ਓਕੇ। ਤੇ ਮੈਂ ਸਿਰ ਤੇ ਹੈਲਮਟ ਲੈ ਕੇ, ਤੇ ਜਦੋਂ ਹਰੇਕ ਸ਼ਿਫਟ ਸ਼ੁਰੂ ਹੁੰਦੀ ਸੀਗੀ, ਉਹ ਸ਼ਿਫਟ ਤੇ ਮੈਂ ਅੱਧਾ ਘੰਟਾ ਪਹਿਲਾਂ ਪਹੁੰਚ ਜਾਣਾ। ਠੀਕ ਹੈ ਜੀ। ਤੇ ਆਫਿਸ ਦੇ ਅੱਗੇ ਜਾ ਕੇ ਖੜ ਜਾਣਾ ਵੀ ਜੇ ਕੋਈ ਬੰਦਾ ਸਿੱਕ ਹੈ ਨੂੰ ਫੋਨ ਕਰਤਾ ਕਿਸੇ ਨੇ ਵੀ ਉਹਦੀ ਥਾਂ ਤੇ ਮੈਨੂੰ ਚਾਂਸ ਮਿਲ ਜਾਊਗਾ। ਜੇ ਮੈਂ ਇੱਥੇ ਖੜੂੰ ਤਾਂ ਮੈਨੂੰ ਚਾਂਸ ਮਿਲ ਜਾਊਗਾ। ਤੇ ਇਸ ਤਰ੍ਹਾਂ ਮੈਂ ਕਹਿ ਸਕਦਾ ਵੀ ਉੱਥੇ 2 ਮਿੱਲਾਂ ਹੁੰਦੀਆਂ ਸੀ ਵੱਡੀਆਂ ਟੈਰੇਸ ਦੇ ਵਿੱਚ। ਪੋਲੀ ਲੰਬਰ ਹੁੰਦੀ ਸੀਗੀ ਉਸ ਟਾਈਮ ਤੇ ਇੱਕ ਸਕੀਨਾ ਹੁੰਦੀ ਸੀਗੀ। ਮੈਂ ਦੋਨਾਂ 'ਚ ਟਰਾਈ ਕੀਤੀ। ਜਿਨ੍ਹਾਂ ਨੂੰ ਜਾਣਦੇ ਸੀ ਉਹਨਾਂ ਨੂੰ ਵੀ ਕਿਹਾ ਬਈ ਬੱਚਾ ਛੋਟਾ ਤੇ ਮੈਨੂੰ ਜੌਬ ਦੀ ਲੋੜ ਆ। ਪਰ ਇਸ ਤੋਂ ਪਹਿਲਾਂ ਮੈਂ ਜਦੋਂ ਮੈਨੂੰ ਉਹਨਾਂ ਨੇ ਇਮੀਗ੍ਰੇਸ਼ਨ ਹੈ, ਜਦੋਂ ਮੈਂ ਐਪਲੀਕੇਸ਼ਨ ਕਰਕੇ ਆਇਆ ਸਤੰਬਰ ਦੇ ਵਿੱਚ, ਅਗਸਤ ਦੇ ਵਿੱਚ, ਤੇ ਮੈਨੂੰ ਉਹਨਾਂ ਨੇ ਟੈਂਪਰੇਰੀ ਵਰਕ ਪਰਮਿਟ ਦਿੱਤਾ। ਠੀਕ ਹੈ ਜੀ। ਉਹਦੇ ਆਧਾਰ ਤੇ ਫਿਰ ਮੈਂ ਇੱਕ ਬਿਲਡਿੰਗ ਸ਼ਾਪ ਦੇ ਵਿੱਚ ਕੰਮ ਕੀਤਾ 6 ਮਹੀਨੇ, ਤੇ ਨਾਲ ਦੀ ਨਾਲ ਮੈਂ ਲੱਭਦਾ ਰਿਹਾ ਮੈਨੂੰ ਕਿਤੇ ਸਾਵਲ 'ਚ ਕੰਮ ਮਿਲ ਜਾਏ, ਕਿਉਂਕਿ ਬਿਲਡਿੰਗ ਦੇ ਸ਼ਾਪ ਦੇ ਵਿੱਚ ਮੇਰੇ ਕੋਲੇ ਕੋਈ ਟਿਕਟ ਹੈ ਨਹੀਂ ਸੀ, ਤੇ ਮੈਂ ਇੱਕ ਕਿਸਮ ਦਾ ਉੱਥੇ ਅਬਿਊਜ਼ ਹੋ ਰਿਹਾ ਸੀ। ਟਿਕਟ ਦਾ ਮੈਨੂੰ ਥੋੜਾ ਸਮਝ। ਬਿਲਡਿੰਗ ਸਰਟੀਫਿਕੇਟ ਇੱਥੋਂ ਦਾ। ਅੱਛਾ, ਸਰਟੀਫਿਕੇਟ ਉਹ ਹੈ ਨਹੀਂ ਸੀ ਮੇਰੇ ਕੋਲ। ਠੀਕ ਹੈ ਜੀ। ਕੋਈ ਬਿਲਡਿੰਗ ਟਿਕਟ ਕਹਿੰਦੇ ਇੱਥੇ। ਓਕੇ। ਹਾਂਜੀ ਓਕੇ। ਤੇ ਉਹ ਮੈਂ ਇਸ ਕਰਕੇ ਹਫ਼ਤੇ 'ਚ 6 ਦਿਨ ਕੰਮ ਕਰਦਾ ਸੀ, ਤੇ 10 ਤੋਂ 12 ਘੰਟੇ ਮੈਂ ਕੰਮ ਕਰਦਾ ਸੀ, ਤੇ ਮੈਨੂੰ ਮਹੀਨੇ ਦੇ ਕੇਵਲ $250 ਦਿੰਦਾ ਸੀ ਉਹ ਸ਼ਾਪ ਓਨਰ। ਮਤਲਬ ਕਿ ਉਹ ਮੈਨੂੰ ਅਬਿਊਜ਼ ਕਰਦਾ ਸੀ। ਉਹਨੂੰ ਪਤਾ ਸੀਗਾ ਵੀ ਫਾਇਦਾ ਉਠਾਇਆ ਮੌਕੇ ਦਾ। ਪਰ ਮੈਂ ਕੁਝ ਨਹੀਂ ਕਰ ਸਕਦਾ ਸੀ, ਕਿਉਂਕਿ ਮੈਂ $250 ਮਹੀਨੇ ਦਾ ਮੈਂ ਰੂਮ ਐਂਡ ਬੋਰਡ ਦਿੰਦਾ ਸੀ ਆਪਣੇ ਸਾਧੂ ਸਾਹਿਬ ਨੂੰ, ਤੇ ਮੈਨੂੰ ਉਹਦਾ ਫਿਕਰ ਹੁੰਦਾ ਸੀਗਾ। ਫਿਰ ਮੈਂ ਉਹਨੇ ਮੈਨੂੰ $250 ਦੀ ਚੈੱਕ ਦੇਣੀ। ਸੋ ਉਹ ਜਿਹੜਾ ਓਨਰ ਸੀਗਾ ਉਹ ਗੋਰਾ ਸੀਗਾ? ਉਹ ਗੋਰਾ ਸੀਗਾ। ਠੀਕ ਹੈ ਜੀ। ਉਹਨੇ ਮੈਨੂੰ $250 ਦੀ ਮਹੀਨੇ ਬਾਅਦ ਚੈੱਕ ਦੇਣੀ, ਤੇ ਜੇ ਮੈਂ ਉਹਨੂੰ ਅਕਾਊਂਟ ਕਰਾਂ, ਫਿਗਰ ਆਊਟ ਕਰਾਂ ਵੀ ਮੇਰੇ ਇੰਨੇ ਘੰਟੇ ਲੱਗਦੇ, 250 ਦੇ ਨਾਲ ਮੈਂ ਘੰਟੇ ਜਿਹੜੇ 250 ਨੂੰ ਡਿਵਾਈਡ ਕਰਾਂ ਘੰਟਿਆਂ ਨਾਲ, ਤੇ ਮੈਨੂੰ 50 ਸੈਂਟ ਘੰਟੇ ਦੇ ਬਣਦੇ ਸੀ ਉਸ ਵਕਤ। ਤੇ 50 ਸੈਂਟ ਘੰਟੇ ਦੇ ਕੰਮ ਕਰਕੇ ਮੈਂ ਮਜਬੂਰੀ ਵਸ, ਤੇ ਮੈਂ 6 ਮਹੀਨੇ ਕੰਮ ਕੀਤਾ, ਤੇ ਮੈਂ $250 ਤੇ ਮੈਨੂੰ ਚੈੱਕ ਦੇਣੀ, ਉਹ ਮੈਂ ਜਾ ਕੇ ਆਪਣੇ ਸਾਢੇ ਨੂੰ ਦੇ ਦੇਣੀ ਸਾਈਨ ਕਰਕੇ, ਤੇ ਮੇਰੇ ਕੋਲ ਕੁਝ ਨਹੀਂ ਹੁੰਦਾ ਸੀ। ਤੇ ਜੇ ਕਿਤੇ ਕਿਸੇ ਚੀਜ਼ ਦੀ ਲੋੜ ਪਣੀ, ਤੇ ਉਹ ਫਾਦਰ ਲਾ ਨੂੰ ਅਸੀਂ ਕਹਿਣਾ ਵੀ ਸਾਨੂੰ ਕੱਪੜਿਆਂ ਦਾ ਜਾਂ ਫਲਾਣਾ ਖਰਚਾ ਬੱਚੇ ਦਾ, ਸਾਡਾ ਸਾਨੂੰ ਪੈਸੇ ਦੇ ਵੀ ਤੁਹਾਨੂੰ ਵਾਪਸ ਕਰ ਦਾਂਗੇ ਬਾਅਦ ਦੇ ਵਿੱਚ। ਤੇ ਉਹ ਫਿਰ ਜਿਹੜਾ ਉਹਨਾਂ ਨੇ ਖਰਚਾ ਕੀਤਾ ਮੈਂ ਬਾਅਦ ਵਿੱਚ ਵਾਪਸ ਵੀ ਕੀਤਾ ਆਪਦੇ ਫਾਦਰ ਲਾ ਸਾਹਿਬ ਨੂੰ। ਹਾਂਜੀ। ਤੇ ਉਹ ਫਿਰ ਇੱਦਾਂ ਸੀ ਵੀ ਮੇਰੇ ਕੋਲ ਕਾਰ ਵੀ ਨਹੀਂ ਸੀ, ਕੋਈ ਕਾਰ ਕੀ ਹੋਣੀ, ਜਦੋਂ ਮਹੀਨੇ ਦਾ ਤਾਂ $250 ਮਿਲਦਾ ਸੀਗਾ, ਉਹ ਤਾਂ ਖਰਚ ਵੀ ਨਹੀਂ ਪੂਰੇ ਹੁੰਦੇ ਸੀਗੇ। ਰੂਮਨ ਬੋਰਡ ਦੇ ਜਿਹੜੇ ਸੀਗੇ ਉਹ ਵੀ ਉਹਨਾਂ ਨੇ ਘੱਟ ਕਰਕੇ ਲੈਂਦੇ ਸੀ ਮੈਥੋਂ, ਤਾਂ 250 ਸਰ ਜਾਂਦਾ ਸੀ। ਫਿਰ ਕਿਤੇ ਟਾਊਨ ਨੂੰ ਜਾਣਾ, ਤੇ ਤਕਰੀਬਨ ਉੱਥੋਂ ਟਾਊਨ 2.5-3 ਕਿਲੋਮੀਟਰ ਸੀ, ਤੇ ਮੇਰੇ ਕੋਲ ਕੋਈ ਰਾਈਡ ਨਹੀਂ ਹੁੰਦੀ ਸੀ, ਭਾਵੇਂ ਉੱਥੇ ਬਰਫ਼ ਵੀ ਬਹੁਤ ਪੈਂਦੀ, ਸਨੋ ਬਹੁਤ। ਹਾਂਜੀ ਹਾਂਜੀ। ਤੇ ਸਨੋ ਵਿੱਚ ਵੀ ਜਾਣਾ ਜਾਂ ਗਰਮੀਆਂ ਨੂੰ ਜਾਂ ਕਿਤੇ ਵੀ ਜਾਣਾ, ਤੇ ਮੈਂ ਟਾਊਨ ਤੁਰ ਕੇ ਜਾਂਦਾ ਹੁੰਦਾ ਸੀ। ਤਕਰੀਬਨ 2.5 ਕਿਲੋਮੀਟਰ 3 ਕਿਲੋਮੀਟਰ ਮੈਂ ਟਾਊਨ ਤੁਰ ਕੇ ਜਾਣਾ, ਤੁਰ ਕੇ ਆਉਣਾ। ਅਕਸਰ ਬੰਦਾ ਘਰੇ ਬਹਿ ਕੇ ਛੁੱਟੀ ਵਾਲੇ ਦਿਨ ਕੀ ਕਰਨਾ ਉਹਨੇ, ਉਹ ਸੋਚਦਾ ਵੀ ਚਲੋ ਜਾ ਆਈਏ, ਵੀ ਟਾਊਨ ਹੀ ਜਾਈਏ, ਜਾ ਕੇ ਵੇਖ ਆਈਏ, ਫਿਰ ਤੁਰੇ ਆਈਏ, ਸਟੋਰਾਂ ਦਾ ਪਤਾ ਲੱਗੂਗਾ। ਉਹ ਫਿਰ ਮੈਂ ਤਕਰੀਬਨ 5-6 ਕਿਲੋਮੀਟਰ ਰੋਜ਼ ਦੀ ਕਰਦਾ ਹੁੰਦਾ ਸੀਗਾ ਉੱਥੇ। ਫਿਰ ਮੈਂ ਜਦੋਂ ਕਿਤੇ ਜਾਣਾ ਕੰਮ ਤੇ ਵੀ ਮੈਂ ਤੁਰ ਕੇ ਜਾਂਦਾ ਹੁੰਦਾ ਸੀ, ਤਕਰੀਬਨ 1.5 ਕਿਲੋਮੀਟਰ ਦਾ ਰਾਹ ਸੀਗਾ। ਕੋਈ ਰਾਈਡ ਹੈ ਨਹੀਂ ਸੀ, ਕੋਈ ਗੱਡੀ ਹੈ ਨਹੀਂ ਸੀ ਕੋਲੇ ਕੋਈ। ਤੇ ਉਹ ਮਤਲਬ ਕਿ ਉਹਨਾਂ ਦਿਨਾਂ ਨੂੰ ਮੈਂ ਕਦੇ ਨਹੀਂ ਭੁੱਲ ਸਕਦਾ। ਹਾਂਜੀ, ਟਫ ਟਾਈਮਸ, ਬਹੁਤ ਜ਼ਿਆਦਾ ਟਫ ਟਾਈਮ ਸੀਗਾ। ਹਾਂਜੀ। ਹੁਣ ਪਤਾ ਹੁੰਦਾ ਵੀ ਸਿੱਖ ਫਿਰ ਜਿੱਥੇ ਮੋਰਚਾ ਲਾ ਲੈਣ ਉਹ ਵਾਪਸ ਮੁੜਦੇ ਨਹੀਂ ਫਿਰ, ਤੇ ਆਪਾਂ ਵਾਪਸ ਮੁੜਨ ਦੀ ਵੀ ਕੋਈ ਗੱਲ ਨਹੀਂ ਸੀ। ਇੰਨਾ ਜਦੋਂ ਮੈਂ ਪੜ੍ਹਦਾ ਆ ਗਿਆ ਸੀ, ਪਿੱਛੇ ਕੋਈ ਕੰਮ ਨਹੀਂ ਸੀ ਕੀਤਾ, ਤੇ ਘਰੋਂ ਚਲੋ ਮਹਾਰਾਜ ਦੀ ਕਿਰਪਾ ਸੀ, ਜ਼ਮੀਨ ਚੰਗੀ ਸੀਗੀ। ਹਾਂਜੀ। ਪਰ
ਕੰਮ ਨਹੀਂ ਕੀਤਾ ਸੀ ਉੱਥੇ ਮੈਂ, ਇੱਥੇ ਕੰਮ ਕਰਨਾ ਪਿਆ। ਤੇ ਪਰ ਮੈਂ ਕੰਮ ਕਰਨ ਨੂੰ ਤਿਆਰ ਸੀ। ਫਿਰ ਮੈਨੂੰ ਵੈਲਡਿੰਗ ਸ਼ਾਪ 'ਚ ਕੰਮ ਕਰਦਿਆਂ ਮੈਨੂੰ ਮਿਲ ਦੇ ਵਿੱਚ ਕੰਮ ਮਿਲ ਗਿਆ। ਕਿੰਨੇ ਸਾਲ ਲੱਗੇ, ਕਿੰਨਾ ਟਾਈਮ? ਉਹ ਮੈਨੂੰ ਤਕਰੀਬਨ ਮੈਂ ਸਾਲ ਕੇ ਲੱਗਾ। ਸਾਲ? ਹਾਂਜੀ। ਫਿਰ ਮੈਂ ਉੱਥੋਂ ਕਿਤੇ ਮੈਂ ਛੁੱਟੀ ਕਰਕੇ ਵੈਲਡਿੰਗ ਸ਼ਾਪ ਦੇ ਵਿੱਚੋਂ ਤੇ ਮੈਂ ਮਿਲ ਦੇ ਗਿਆ ਖੜਨਾ 3 ਸ਼ਿਫਟਾਂ 'ਚ, ਤੁਰ ਕੇ ਆਉਣਾ ਤੇ ਫਿਰ ਮੈਂ ਉੱਥੇ ਖੜਨਾ। ਤੇ ਜੇ ਕੋਈ ਬੰਦਾ ਮਿਸ ਹੁੰਦਾ, ਪਰ ਕਿਸੇ ਮੈਨੂੰ ਚਾਂਸ ਨਹੀਂ ਮਿਲਿਆ। ਓਕੇ। ਜੇ ਬੰਦਾ ਮਿਸ ਹੁੰਦਾ ਸੀ ਮੈਨੂੰ ਰੱਖਿਆ ਨਹੀਂ ਉਹਨਾਂ ਨੇ। ਫਿਰ ਮੇਰਾ ਬਦਲਣਾ ਉੱਥੇ ਕੰਮ ਕਰਦਾ ਸੀ। ਫਿਰ ਉਹਨੂੰ ਕਿਹਾ, ਉਹਨੇ ਕਹਾ ਫੋਰਮੈਨ ਨੇ ਗੱਲ ਕੀਤੀ ਬਈ ਇਹ ਬਹੁਤ ਥੋੜੇ ਵੇਜਸ ਤੇ ਕੰਮ ਕਰ ਰਿਹਾ, 50 ਸੈਂਟਸ ਐਨ ਆਵਰ, ਤੇ ਵੀ ਤੁਸੀਂ ਇਹਨੂੰ ਕੰਮ ਦੇ ਦਿਓ। ਫਿਰ ਉਹਨਾਂ ਨੇ ਮੈਨੂੰ ਕੰਮ ਦਿੱਤਾ ਜਿੱਥੋਂ ਸ਼ੁਰੂਆਤ ਹੁੰਦੀ ਆ ਜੌਬ ਗ੍ਰੀਨ ਚੇਨ ਤੇ। ਠੀਕ ਹੈ ਜੀ। ਸ਼ਾਇਦ ਤੁਹਾਨੂੰ ਨਾ ਪਤਾ ਵੀ ਹਾਂਜੀ, ਮੈਨੂੰ ਇੰਨੀ ਗ੍ਰੀਨ ਚੇਨ ਇਹ ਹੁੰਦੀ ਆ ਵੀ ਜਿੱਥੇ ਗਿੱਲਾ ਲੰਬਰ, ਜਿਹਨੂੰ ਆਪਾਂ ਕਹਿੰਦੇ ਨੇ ਗ੍ਰੀਨ। ਗ੍ਰੀਨ ਦਾ ਮਤਲਬ ਉਹ ਜਿਹੜਾ ਹੁੰਦਾ ਗ੍ਰੀਨ ਨਹੀਂ ਹੁੰਦਾਗਾ, ਉਹ ਗਿੱਲਾ ਹੁੰਦਾ। ਜੋ ਲੋਕਾਂ ਚੀਰਦੇ ਆ ਤੇ ਉਹ ਲੋਕਾਂ ਗਿੱਲੀਆਂ ਹੁੰਦੀਆਂ, ਪਾਣੀ ਵੀ ਉਹਨਾਂ ਚੋਂ ਸਿਮਦਾ ਹੁੰਦਾ ਤੇ ਉਹ ਭਾਰਾ ਹੁੰਦਾ, ਪਾਣੀ ਉਹ ਸੁੱਕੀਆਂ ਨਹੀਂ ਹੁੰਦੀਆਂ। ਤੇ ਮੈਨੂੰ ਉਹਨਾਂ ਨੇ ਗ੍ਰੀਨ ਚੇਨ ਤੇ ਲਾਤਾ। ਤੇ ਗ੍ਰੀਨ ਚੇਨ ਤੇ ਮੈਨੂੰ ਲਾਇਆ ਵੀ ਉੱਥੇ ਮੁੱਢ ਦੇ ਵਿੱਚ। ਤੇ ਮੁੱਢ ਦੇ ਵਿੱਚ ਲੰਬਰ ਜ਼ਿਆਦਾ ਆਉਂਦਾ ਸੀਗਾ ਤੇ ਉੱਥੇ ਪਰ ਲੰਬਰ ਵੀ 26 ਫੁੱਟਾ 2 ਇੰਚ ਦੀ ਰਫ 2x12 ਦੀ 26 ਫੁੱਟ ਲੰਬੀ ਹੇਮਲਾਕ ਬਹੁਤ ਭਾਰੀ ਹੁੰਦੀ ਆ। ਓਕੇ। ਉਹਦੇ ਫਿਰ ਫੱਟੇ ਮੈਨੂੰ ਖਿੱਚਣੇ ਪਏ ਤੇ ਉਹ ਮੇਰੀ ਸ਼ਿਫਟ ਵੀ ਮੈਨੂੰ ਰਾਤ ਦੀ ਦਿੱਤੀ ਜੀ ਉਹਨਾਂ ਨੇ, ਜਿਹਨੂੰ ਆਪਾਂ ਗ੍ਰੇਵਯਾਰਡ ਕਹਿ ਦਿੰਦੇ ਆ। ਗ੍ਰੇਵਯਾਰਡ ਸ਼ਿਫਟ ਉਹ ਮੈਨੂੰ ਦਿੱਤੀ 12 ਤੋਂ ਸਵੇਰ ਦੇ 8 ਤੱਕ। ਮੈਂ ਰਾਤ ਨੂੰ ਕਿਤੇ ਜਾਗਿਆ ਨਹੀਂ ਸੀ ਏਦਾਂ ਕੰਮ ਵਾਸਤੇ। ਤੇ ਮੇਰੇ ਲਈ ਹੋਰ ਭਾਰੀ ਮੁਸੀਬਤ ਹੋ ਗਈ। ਵੈਲਡਿੰਗ ਸ਼ਾਪ ਵਾਲੇ ਨੂੰ ਜਦੋਂ ਮੈਂ ਪਹਿਲਾਂ ਤਾਂ ਮੈਂ 2 ਹਫ਼ਤੇ ਦੋਨੇ ਥਾਂ ਕੰਮ ਕੀਤਾ। ਫਿਰ ਮੈਂ ਕੀਪ ਅਪ ਨਾ ਰੱਖ ਸਕਿਆ, ਦਿਨੇ ਕੰਮ ਕਰਨਾ, ਰਾਤ ਨੂੰ ਕੰਮ ਕਰਨਾ, ਵੀ ਮੈਂ ਸੌਣ ਦਾ ਟਾਈਮ ਨਹੀਂ ਸੀ, ਆਰਾਮ ਨਹੀਂ ਸੀ। ਫਿਰ ਮੈਂ ਉਹਨੂੰ ਜਵਾਬ ਦਿੱਤਾ ਵੈਲਡਿੰਗ ਸ਼ਾਪ 'ਚ। ਉਹ ਮੇਰੇ ਨਾਲ ਗੁੱਸੇ ਹੋ ਗਿਆ ਵੀ ਤੂੰ ਕਿਉਂ ਹਟਦਾ, ਮੈਂ ਤੈਨੂੰ ਹੋਰ ਸਿਖਾਊਂਗਾ। ਪਰ ਮੈਂ ਕਿਹਾ ਵੀ ਮੈਂ ਆਦੀ ਲਿਮਿਟ ਨਹੀਂ ਕਰ ਸਕਦਾ 250 ਦੇ ਨਾਲ। ਠੀਕ ਨਹੀਂ, ਮੈਂ 3 ਮੈਂਬਰ ਅਸੀਂ ਫੈਮਿਲੀ ਦੇ, ਛੋਟਾ ਬੱਚਾ ਹੈ, ਵੀ ਨੀਡ ਮਨੀ। ਸੋ ਉਹ ਮੈਂ ਕਿਹਾ ਮੈਂ ਹਟਣਾ ਹੀ। ਫਿਰ ਵੈਸੇ ਮੈਂ ਗ੍ਰੀਨ ਚੇਨ ਦੇ ਵਿੱਚ ਫਿਰ ਮੈਨੂੰ ਵੱਡੀ ਜਿਹੜੀ ਪ੍ਰੋਬਲਮ ਆਈ, ਉੱਥੇ ਮੈਂ ਇਕੱਲਾ ਸੀਗਾ ਆਪਣਾ, ਬਾਕੀ ਗੋਰੇ ਤੇ ਨੇਟਿਵ ਲੋਕ ਸੀ ਉੱਥੇ। ਨੇਟਿਵ ਲੋਕ ਬਹੁਤ ਰਹਿੰਦੇ ਟੈਰਸ ਤੇ ਪ੍ਰਿੰਸ। ਹਾਂਜੀ। ਉਹਨਾਂ ਨੇ ਕੀ ਕਰ ਲਿਆ ਕਰਨਾ, ਉਹਨਾਂ ਨੇ ਰਾਇ ਕਰ ਲਿਆ ਕਰਨੀ ਆਪਸ ਵਿੱਚ। ਅੱਛਾ। ਉਹ ਜਦੋਂ ਕਿਤੇ ਲੰਬਰ ਆਉਂਦਾ ਇੱਕ ਕਿਸਮ ਦਾ ਹੀ ਜ਼ਿਆਦਾ ਆਉਂਦਾ ਹੁੰਦਾ ਹੈ। ਹਾਂਜੀ। ਇੱਕ ਪਾਇਲ ਆ ਗਈ, ਇੱਕ ਲੌਗ ਨੂੰ ਚਿਰਿਆ, ਕਿ ਲੰਬਰ ਵਿੱਚੋਂ ਕੱਢਿਆ, ਉਹ ਫਿਰ ਜਿਹਦੇ ਹਿੱਸੇ 'ਚ ਆਉਂਦਾ ਉਹਨੂੰ ਉਹ ਪੁੱਲ ਕਰਨਾ ਪੈਂਦਾ ਹੈ। ਠੀਕ ਹੈ। ਤੇ ਉਹ ਤਾਂ ਇੱਕ ਦੂਜੇ ਦੀ ਹੈਲਪ ਕਰ ਦਿੰਦੇ ਸੀ ਤੇ ਮੈਂ ਇਕੱਲਾ ਸੀ। ਤੇ ਮੈਂ ਜਦੋਂ ਚੇਨ ਨੂੰ ਸਟਾਪ ਕਰ ਲੈਣਾ, ਮੈਂ ਲਾ ਲਵਾਂ ਇਹਨਾਂ ਨੂੰ, ਉਹਨਾਂ ਨੇ ਚਲਾ ਦੇਣੀ। ਤੰਗ ਕਰਦੀ ਸੀ ਤੁਹਾਨੂੰ? ਮੈਨੂੰ ਤੰਗ ਕਰਦੇ ਸੀ, ਬੁਲੀਇੰਗ ਜਿਹਾ ਕਰਨਾ। ਫਿਰ ਉਹਨਾਂ ਨੇ ਮੈਨੂੰ ਬੁਲੀਇੰਗ ਕਰਨੀ, ਫਿਰ ਮੈਨੂੰ ਗਾਲਾਂ ਕੱਢਣੀਆਂ ਉਹਨਾਂ ਨੇ। ਥੋੜਾ ਜਿਹਾ ਉਹਦੇ ਬਾਰੇ ਦੱਸੋ, ਜਿੱਦਾਂ ਕੀ ਕਰਦੇ ਸੀ ਥੋੜਾ, ਜਿੱਦਾਂ ਉਹ ਜੀ ਮੈਨੂੰ ਗ੍ਰੀਨ ਚੇਨ ਤੇ ਜਦੋਂ ਸੀ, ਕਿਉਂਕਿ ਮੈਂ ਉਦੋਂ ਮੇਰੀ ਅਪੀਅਰੈਂਸ ਨਹੀਂ ਸੀ, ਮੈਂ ਕਲੀਨ ਸ਼ੇਵ ਸੀਗਾ। ਹਾਂਜੀ। ਤੇ ਉਹ ਮੈਨੂੰ ਹਿੰਦੂ ਕਹਿੰਦੇ ਸੀ, ਜਿਵੇਂ ਉਦੋਂ ਉਹਨਾਂ ਸਮੇਂ ਵਿੱਚ ਸਿੱਖਾਂ ਦਾ ਤਾਂ ਨਾਮ ਨਿਸ਼ਾਨ ਹੀ ਨਹੀਂ ਸੀ ਕੋਈ ਜਾਣਦੇ ਸੀ ਕੈਨੇਡੀਅਨ ਲੋਕ ਵੀ ਸਿੱਖ ਕੌਣ ਹੁੰਦੇ ਆ। ਤੇ ਉਹ ਫਿਰ ਹਿੰਦੂ ਹੀ ਕਹਿੰਦੇ ਸੀ, ਜਾਂ ਉਹਨਾਂ ਨੇ ਮੈਨੂੰ ਹਿੰਦੂ ਕਹਿਣਾ, ਜਾਂ ਉਹਨਾਂ ਨੇ ਮੈਨੂੰ ਕਹਿਣਾ ਪਾਕੀ, ਸਨੇਕ ਵੀ ਕਹਿ ਦੇਣਾ ਕਈ ਵਾਰੀ। ਤੇ ਗਾਲਾਂ ਕੱਢਣੀਆਂ ਉਹਨਾਂ ਮੈਨੂੰ ਬਹੁਤ, ਜਿਵੇਂ ਚੇਨ ਨੂੰ ਸਟਾਪ ਕਰ ਲੈਣਾ ਤੇ ਉਹਨਾਂ ਨੇ ਮੈਨੂੰ ਗਾਲ ਕੱਢ ਕੇ ਕਹਿਣਾ ਵੀ ਕਿਉਂ ਸਟਾਪ ਕਰਦਾ। ਉਹਨਾਂ ਨੇ ਚਲਾ ਦੇਣੀ, ਰੱਸੀ ਹੁੰਦੀ ਖਿੱਚ ਲੈਂਦੇ ਸੀਗੇ। ਤੇ ਮੈਥੋਂ ਫਿਰ ਤਕਰੀਬਨ ਲੰਬੇ ਫੱਟੇ ਹੁੰਦੇ ਸੀ 26 ਫੁੱਟ ਦੇ 2x12 ਗ੍ਰੀਨ ਭਾਰੀ। ਤੇ ਉਹ ਮੈਥੋਂ ਫਿਰ 10-12 ਫੱਟੇ ਇਕੱਠੇ ਹੁੰਦੇ ਸੀ, ਉਹ ਮੈਥੋਂ ਖਿੱਚੇ ਨਾ ਜਾਣੇ, ਉਹਨਾਂ ਨੇ ਚੇਨ ਚਲਾ ਦੇਣੀ। ਫਿਰ ਮੈਂ ਉਹਨੂੰ ਜਿੱਥੇ ਸੁੱਟਦੇ ਸੀ ਮੈਂ ਸੁੱਟ ਲੈਂਦਾ ਸੀ, ਉਹਨਾਂ ਨੂੰ ਛੇਤੀ ਖਿੱਚ ਕੇ ਥੱਲੇ ਸੁੱਟ ਲੈਣੇ। ਬਾਅਦ ਵਿੱਚ ਜਦੋਂ ਲੰਘ ਜਾਣਾ, ਫਿਰ ਮੈਂ ਉਹਨਾਂ ਤੇ ਟਾਈਮ ਲਾਉਣਾ, ਇੱਕ ਨੂੰ ਚੱਕ ਕੇ ਉਹ ਪਾਇਲ ਤੇ ਰੱਖਣਾ। ਫਿਰ ਮੈਂ ਕਰਦਾ ਹੁੰਦਾ ਸੀ। ਫਿਰ ਤੁਸੀਂ ਕੰਪਲੇਂਟ ਨਹੀਂ ਕੀਤੀ ਉੱਥੇ? ਕੰਪਲੇਂਟ ਕੌਣ ਸੁਣਦਾ ਸੀ ਉਦੋਂ? ਮਾਹੌਲ ਹੀ ਇਦਾਂ ਦਾ ਸੀਗਾ, ਮਾਹੌਲ ਹੀ ਅਬਿਊਜ਼ਿਵ ਸੀਗਾ ਉਦੋਂ। ਕੰਪਲੇਂਟ ਤਾਂ ਹੁੰਦੀ ਹੋ ਨਹੀਂ ਸੀ ਜੀ ਕੋਈ। ਉਦੋਂ ਤੁਸੀਂ ਇੱਕ ਹੀ ਕਰ ਸਕਦੇ, ਤੁਸੀਂ ਨਾ ਉੱਥੇ ਫਾਈਟ ਕਰੋ। ਉਹ ਫਾਈਟ ਤੁਸੀਂ ਉਹਨਾਂ ਨਾਲ ਵਰਬਲ ਫਾਈਟ ਕਰੋ, ਉਹ ਆਉਂਦੀ ਨਹੀਂ ਸੀ ਸਾਨੂੰ। ਇੰਗਲਿਸ਼ 'ਚ ਕਮੀ ਸੀਗੀ ਉਦੋਂ, ਬੋਲਣਾ ਨਹੀਂ ਹੁੰਦਾ ਸੀਗਾ, ਇੰਗਲਿਸ਼ ਬੋਲਣੀ ਨਹੀਂ ਆਉਂਦੀ ਸੀ। ਤੇ ਉਹਨਾਂ ਤੋਂ ਗਾਲਾਂ ਖੜ ਕੇ, ਗਾਲਾਂ ਖਾ ਕੇ ਉਹਨਾਂ ਤੋਂ ਤਾਜ਼ਾ ਕੰਮ ਕਰੀ ਜਾਣਾ। ਪਰ ਮਨ ਅੰਦਰੋਂ ਦੁਖੀ ਹੁੰਦਾ ਸੀ। ਸਹੀ ਗੱਲ ਹੈ। ਤੇ ਫਿਰ ਉਹਨਾਂ ਨੇ ਫਿਰ ਉਹਨੂੰ ਮੈਂ ਉੱਤੇ ਤਕਰੀਬਨ ਸਾਲ ਕੰਮ ਕੀਤਾ ਗ੍ਰੀਨ ਚੇਨ ਤੇ।
ਗ੍ਰੇਯਾਰਡ ਸ਼ਿਫਟ। ਉਹ ਪ੍ਰੋਬਲਮ ਮੈਨੂੰ ਇਹ ਹੁੰਦੀ ਸੀ ਗ੍ਰੇਯਾਰਡ ਸ਼ਿਫਟ ਤੇ, ਰਾਤ ਨੂੰ ਮੈਂ ਉੱਥੇ ਲੰਬਰ ਪੁੱਲ ਕਰਨਾ 8 ਘੰਟੇ, ਤੇ ਜਦੋਂ ਆ ਕੇ ਪੈਣਾ ਤੇ ਮੈਂ ਥੱਕਿਆ ਬਹੁਤ ਹੁੰਦਾ ਸੀ, ਸਰੀਰ ਮੇਰਾ ਬਹੁਤ ਥੱਕ ਜਾਂਦਾ ਸੀਗਾ, ਸਰੀਰ ਮੇਰਾ ਸੀ ਮਾੜਾ ਹੀ, ਜਿਵੇਂ ਮੇਰਾ ਹੁਣ ਹਲਕਾ ਸਰੀਰ ਹਲਕਾ ਸੀ, ਤੇ ਕੰਮ ਸੀ ਬਹੁਤ ਭਾਰਾ। ਇੱਕ ਰਾਤ ਦੀ ਸ਼ਿਫਟ, ਆਰਾਮ ਨਹੀਂ ਹੁੰਦਾ ਸੀ, ਤੇ ਮੈਂ ਫਿਰ ਰਾਤ ਨੂੰ ਤਾਂ ਉੱਥੇ ਕੰਮ ਕਰਨਾ, ਤੇ ਦਿਨੇ ਜਦੋਂ ਰੂਮ 'ਚ ਆ ਕੇ ਪੈਣਾ, ਤੇ ਉਹ ਸੁਪਨੇ ਮੈਂ ਫਿਰ ਲੰਬਰ ਦੇ ਆਈ ਜਾਣੇ ਮੈਨੂੰ, ਦਿਨੇ ਸੁੱਤੇ ਪਏ ਨੇ ਲੰਬਰ ਖਿੱਚ ਜਾਣਾ ਰੂਮ ਦੇ ਵਿੱਚ, ਤੇ ਰਾਤ ਨੂੰ ਉੱਥੇ ਲੰਬਰ ਖਿੱਚਣਾ, ਤੇ ਮੈਂ ਇਹਨੂੰ ਆਰਾਮ ਨਾ ਆਉਣਾ, ਤੇ ਫਿਜ਼ੀਕਲੀ ਮੈਂਟਲੀ ਆਰਾਮ ਨਹੀਂ ਹੁੰਦਾ ਸੀ, ਪਰ ਉਹ ਮਜਬੂਰੀ ਸੀ, ਮੈਨੂੰ ਕਰਨਾ ਪਿਆ, ਤੇ ਉਹ ਫਿਰ ਮੈਂ ਕੀਤਾ। ਉਸ ਤੋਂ ਬਾਅਦ ਫਿਰ ਮੇਰੇ ਜਿਹੜੇ ਬਰਦੁੱਲਾ ਪ੍ਰਿੰਸ ਰੂਪ ਰਹਿੰਦੇ ਸੀ, ਤੇ ਉਹ ਪਲਪ ਮਿਲ 'ਚ ਕੰਮ ਕਰਦੇ ਸੀ। ਠੀਕ ਹੈ ਜੀ। ਪਲਪ ਮਿਲ 'ਚ ਕੰਮ ਸੌਖਾ ਸੀ। ਓਕੇ। ਤੇ ਫਿਰ ਉਹ ਮੈਨੂੰ ਕਹਿੰਦੇ ਵੀ ਤੁਸੀਂ ਇੱਥੇ ਆ ਕੇ ਐਪਲੀਕੇਸ਼ਨ ਕਰਕੇ ਦੇਖ ਲਓ। ਸੋ ਫਿਰ ਮੈਂ ਕੀ ਕਰਨਾ, ਰਾਤ ਨੂੰ ਕੰਮ ਕਰਨਾ। ਹਾਂਜੀ। ਤੇ ਉੱਥੋਂ ਹਟ ਕੇ 8 ਵਜੇ ਮੈਂ ਪ੍ਰਿੰਸ ਰੂਪ ਨੂੰ ਜਾਣਾ ਕਾਰ ਚਲਾ ਕੇ, ਆਲਮੋਸਟ ਮੇਰਾ ਖਿਆਲ 150 ਕਿਲੋਮੀਟਰ ਹੋਊਗਾ। ਉੱਥੇ ਜਾਣਾ 100-150 ਕਿਲੋਮੀਟਰ ਹੈਗਾ, ਉੱਥੇ ਜਾਣਾ, ਤੇ ਉੱਥੇ ਐਪਲੀਕੇਸ਼ਨ 2-3 ਮੈਂ ਗੇੜੇ ਮਾਰੇ ਐਪਲੀਕੇਸ਼ਨ ਕਰਨ ਵਾਸਤੇ, ਤੇ ਫਿਰ ਐਪਲੀਕੇਸ਼ਨ ਕਰਕੇ ਫਿਰ ਵਾਪਸ ਆਉਣਾ ਵੀ ਮੈਨੂੰ ਪਲਪ ਮਿਲ 'ਚ ਕੰਮ ਮਿਲ ਜੇ। ਫਿਰ ਮੈਨੂੰ ਇੱਥੇ ਸਾਲ ਕੁ ਬਾਅਦ ਮੈਨੂੰ ਅੰਦਰ ਲੈ ਗਏ ਸੀਗੇ ਗ੍ਰੀਨ ਚੇਨ ਤੋਂ ਕਲੀਨ ਅਪ ਕਰਨ ਵਾਸਤੇ। ਓਕੇ। ਤਾਂ ਮੈਂ ਜਿੱਥੇ ਕੰਮ ਕੀਤਾ ਉਹ ਮੈਂ ਕੰਮ ਦਿਲ ਲਾ ਕੇ ਕਰਦਾ ਸੀ। ਹਾਂਜੀ। ਤਾਂ ਫੋਰਮੈਨ ਤੇ ਮੈਂ ਨਿਗਾਹ 'ਚ ਚੜ੍ਹ ਗਿਆ ਵੀ ਇਹ ਤਾਂ ਕਈ ਮਹੀਨਿਆਂ ਦੀ ਪਈ ਕਲੀਨ ਅਪ ਵੀ ਕਰ ਦਿੰਦਾ। ਫਿਰ ਮੈਨੂੰ ਇੱਕ ਬਹੁਤ ਖਤਰਨਾਕ ਜੌਬ ਹੁੰਦੀ ਆ, ਉਹ ਜੌਬ ਤੇ ਕੋਈ ਖੜਦਾ ਨਹੀਂ। ਠੀਕ ਹੈ ਜੀ। ਉਹ ਮੈਨੂੰ ਕਹਿੰਦੇ ਵੀ ਤੂੰ ਇੱਥੇ ਟ੍ਰੇਨ ਹੋ ਜਾ, ਉਹੀ ਸੇਮ ਮਿਲ ਵਿੱਚ ਜਿੱਥੇ ਉਸੇ ਮਿਲ 'ਚ ਟੈਰਸ। ਹਾਂਜੀ। ਫਿਰ ਮੈਂ ਉੱਥੇ ਜੀ ਕੋਈ ਵੀ ਬੰਦਾ ਜਿਹਨੇ ਉੱਥੇ ਕੰਮ ਕੀਤਾ ਆਪਣੇ ਹੁੰਦੇ ਸੀ ਵੈਸੇ, ਉੱਥੋਂ ਕੋਈ ਖਾਲੀ ਨਹੀਂ ਗਿਆ ਸੀ। ਕਿਸੇ ਦਾ ਬਾਂਹ ਵੱਢੇਗੀ, ਕਿਸੇ ਹੱਥ ਵੱਢੇਗੀ, ਕਿਸੇ ਦਾ ਪੈਰ ਲੱਤ ਵੱਢੇਗੀ ਗੋਡੇ ਕੋਲੋਂ, ਜਾਂ ਕਿਸੇ ਦਾ ਪੈਰ ਵੱਢਿਆ ਗਿਆ। ਤੇ ਉਹ ਮੈਂ ਫਿਰ ਉਹਦੇ ਤੇ ਤਕਰੀਬਨ ਆਈ ਕੈਨ ਸੇ ਵੀ 8-10 ਮਹੀਨੇ ਮੈਂ ਕੰਮ ਕੀਤਾ ਉਸ ਜੌਬ ਤੇ। ਓਕੇ। ਤੇ ਉਹ ਜੌਬ ਸਰਕੂਲਰ ਸਾਹ ਹੁੰਦਾ 5-6 ਫੁੱਟ ਡਾਇਮੀਟਰ ਦਾ, ਤੇ ਤੁਸੀਂ ਉਹ ਤੋਂ ਫੁੱਟ ਕੁ ਦੂਰ ਹੀ ਖੜਦੇ ਆ, ਤੇ ਉਹਦੇ ਤੋਂ ਜਦੋਂ ਆਉਂਦੀ ਹੈਗੀ ਆ ਲੌਗ ਚੀਰਦੀ ਆ, ਬਹੁਤ ਵੱਡੀਆਂ ਲੌਗਾਂ ਆਉਂਦੀਆਂ 5-6 ਫੁੱਟ ਦੀਆਂ, ਉਹ ਕੈਰੇਜ ਲੈ ਕੇ ਆਉਂਦੀ, ਬੰਦਾ ਅੰਦਰ ਆਪਰੇਟਰ ਬੈਠਾ ਨਾ, ਸਭ ਤੋਂ ਜ਼ਿਆਦਾ ਕੁਆਲੀਫਾਈ ਤੇ ਐਕਸਪੀਰੀਅੰਸ, ਜਿਹਦੇ ਸਭ ਤੋਂ ਜ਼ਿਆਦਾ ਤਨਖਾਹ ਹੁੰਦੀ ਆ, ਉਹਨੂੰ ਹੈਡ ਸੋਇਰ ਕਹਿੰਦੇ ਸੀ। ਓਕੇ। ਹੈਡ ਸਾਹ। ਠੀਕ ਹੈ। ਤੇ ਮੈਂ ਸੀਗਾ ਹੈਡ ਸਾਹ ਤੇ ਟੇਲ ਸੋਇਰ। ਮੈਂ ਫਿਰ ਉਹਨੇ ਜਿਹੜੇ ਉਹ ਸੱਕ ਲਾਉਂਦਾ ਸੀ, ਮੈਂ ਉਹਨੂੰ ਫੜਦਾ ਸੀ, ਤੇ ਕਈ ਵਾਰੀ ਜਦੋਂ ਸੱਕ ਰਹਿ ਜਾਂਦਾ ਸੀ ਪਿਆ ਮੁੜ ਜਾਂਦਾ ਸੀ, ਹੱਥ ਵੀ ਨਾਲ ਜਾ ਵੜਦਾ ਸੀ। ਉੱਥੇ ਸਿਆਲਾਂ ਦੇ ਦਿਨ ਸੀ ਕਿ ਉੱਥੇ ਠੰਡ ਬਹੁਤ ਪੈਂਦੀ ਆ, ਬਰਫ਼ ਬਹੁਤ ਪੈਂਦੀ ਆ, ਤੇ ਹੱਥ ਜਿਹੜੇ ਸੀ ਫਰੀਜ਼ ਹੋ ਜਾਂਦੇ ਸੀ ਜੀ ਉੱਥੇ, ਕਿਉਂਕਿ ਉਹਦੇ ਸਾਹ ਇੰਨਾ ਤੇਜ਼ ਚੱਲਦਾ, ਉਹਦੀ ਜਿਹੜੀ ਹਵਾ ਦੇ ਨਾਲ, ਤੇ ਤੁਸੀਂ ਫੁੱਟ ਅਵੇ ਖੜੇ ਹੋ ਤੋਂ, ਤੇ ਹੱਥ ਜਿਹੜੇ ਹੈਗੇ ਆ ਉਹ ਸਾਰੇ ਅੱਧੇ ਹੱਥ ਫਰੀਜ਼ ਹੋ ਜਾਂਦੇ, ਉਂਗਲਾਂ ਫਰੀ ਹੋ ਜਾਂਦੀਆਂ ਸੀ, ਉਂਗਲਾਂ 'ਚ ਨਮਨੈਸ ਇੰਨੀ ਹੋ ਜਾਂਦੀ ਸੀ, ਪਤਾ ਨਹੀਂ ਲੱਗਦਾ ਉਂਗਲਾਂ ਹੈਗੀਆਂ ਕਿ ਹੈਗੀਆਂ। ਪਰ ਮੈਂ ਉੱਥੇ 8-10 ਮਹੀਨੇ ਕੰਮ ਕੀਤਾ, ਤੇ ਉਦੋਂ ਬਾਅਦ ਫਿਰ ਮੈਨੂੰ ਪਲਪ ਮਿਲ 'ਚ ਕੰਮ ਮਿਲ ਗਿਆ ਪ੍ਰਿੰਸ ਰੂਪ। ਠੀਕ। ਫਿਰ ਤੁਸੀਂ ਉੱਥੇ ਸ਼ਿਫਟ ਹੋ ਗਏ ਫਿਰ ਪ੍ਰਿੰਸ ਰੂਪ? ਫਿਰ ਮੈਂ ਟੈਰਸ ਤੋਂ ਪ੍ਰਿੰਸ ਰੂਪ ਸ਼ਿਫਟ ਹੋ ਗਿਆ। ਠੀਕ ਹੈ ਜੀ। ਉੱਥੇ ਚਲਿਆ ਗਿਆ ਮੈਂ, ਤੇ ਪ੍ਰਿੰਸ ਰੂਪ ਮੈਂ ਚਾਹੁੰਦਾ ਵੀ ਸੀ ਉੱਥੇ ਜਾਣਾ। ਹਾਂਜੀ। ਤੇ ਉੱਥੇ ਫਿਰ ਮੈਂ ਚਲਿਆ ਗਿਆ, ਪਲਪ ਮਿਲ 'ਚ ਮੈਂ ਕੰਮ ਕਰਨ ਲੱਗ ਪਿਆ। ਮੇਰੀ ਵਾਈਫ ਪਹਿਲਾਂ ਹੀ ਕੰਮ ਕਰਨ ਲੱਗ ਪਈ ਸੀ ਫਿਸ਼ ਪ੍ਰੋਸੈਸ ਕੈਨਰੀ ਦੇ ਵਿੱਚ। ਓਕੇ। ਤੇ ਉਹ ਸੀਜ਼ਨ ਹੁੰਦਾ ਵਰਕ। ਹਾਂਜੀ। ਉਹ ਸੀਜ਼ਨ 'ਚ ਉੱਥੋਂ ਨੇ ਜਾਣਾ, ਤੇ ਪਿੱਛੇ ਮੈਂ ਤੇ ਮੇਰਾ ਬੱਚਾ ਛੋਟਾ ਸੀ, ਉਹਨੂੰ ਮੈਂ ਸਾਂਭਣਾ, ਨਾਲੇ ਕੰਮ ਕਰਨਾ ਵੇ। ਫਿਰ ਮੈਂ ਆਖਿਆ ਸੀ ਬੈਟਰ ਆ ਵੀ ਇਹਨਾਂ ਦੀ ਜੌਬ ਠੀਕ ਆ ਵਾਈਫ ਦੇ ਉੱਤੇ, ਤੇ ਮੈਨੂੰ ਉੱਥੇ ਮਿਲ ਜਾਵੇ। ਫਿਰ ਪਲਪ ਮਿਲ 'ਚ ਮੈਨੂੰ ਜੌਬ ਮਿਲ ਗਈ। ਠੀਕ ਹੈ ਜੀ। ਪਲਪ ਮਿਲ 'ਚ ਫਿਰ ਮੈਂ ਕੰਮ ਕੀਤਾ ਕੋਈ 1.5-2 ਸਾਲ, ਤੇ ਮੈਨੂੰ ਬਹੁਤ ਵਧੀਆ ਉੱਥੇ ਐਕਸਪੀਰੀਅੰਸ ਹੋਇਆ। ਤੇ ਪਲਪ ਮਿਲ ਦੇ ਵਿੱਚ ਮੈਂ ਜੀ ਲਾ ਕੇ ਕੰਮ ਕੀਤਾ। ਤਨਖਾਹ ਵੀ ਠੀਕ ਸੀਗੀ, ਕੰਮ ਵੀ ਸੌਖਾ ਸੀ, ਮੈਂ ਬਹੁਤ ਕੁਝ ਸਿੱਖਿਆ ਉੱਥੇ ਜਾ ਕੇ। ਠੀਕ ਹੈ ਜੀ। ਜਿਹੜੇ ਮੇਰੇ ਡਿਪਾਰਟਮੈਂਟ ਦੇ ਵਿੱਚ ਲੱਕੜ ਦਾ ਡਿਪਾਰਟਮੈਂਟ ਸੀ, ਉਹ 'ਚ ਮੈਂ ਆਪਰੇਟਰ ਬਣ ਗਿਆ। ਤੇ ਬਹੁਤ ਵਧੀਆ ਕੰਮ ਕੀਤਾ। ਫਿਰ ਕੁਦਰਤੀ ਤੌਰ ਤੇ 2 ਮਿੱਲਾਂ ਸੀ, ਉਹਨਾਂ 'ਚ ਇੱਕ ਮਿਲ ਸ਼ਟ ਡਾਊਨ ਹੋ ਗਈ। ਠੀਕ ਹੈ ਜੀ। ਜਿਹੜੀ ਮਿਲ ਵਾਸਤੇ ਅਸੀਂ ਬਾਰਕ ਬਣਾਉਂਦੇ ਸੀ, ਦੂਸਰਾ ਬੂਰਾ। ਹਾਂਜੀ। ਚਿਪ ਕਹਿੰਦੇ ਆ, ਚਿਪਸ, ਉਹ ਲੋਕਾਂ ਨੂੰ ਸੀਰ ਕੇ, ਉਹ ਸਾਨੂੰ ਉਹ ਬੰਦ ਹੋ ਗਈ। ਉਹਨੇ ਲੇ ਆਫ ਕਰਤਾ। ਲੇ ਆਫ ਕਰਤਾ, ਤੇ ਮੈਨੂੰ ਪੈ ਗਿਆ ਫਿਕਰ ਕਿ ਹੁਣ ਟੈਰਸ ਨਾਲ ਜਾਣਾ ਪਿਆ, ਹੁਣ ਕੀ ਕਰੀਏ। ਤੇ ਘਰ ਵੀ ਲੈ ਲਿਆ ਸੀ ਉਦੋਂ, ਛੋਟਾ ਜਿਹਾ ਪ੍ਰਿੰਸ ਰੂਪਰਟ ਵਿੱਚ ਹੀ। ਹਾਂਜੀ। ਛੋਟੇ ਜਿਹੇ ਘਰ ਸਸਤੇ ਹੁੰਦੇ ਸੀ ਉਦੋਂ। ਹਾਂਜੀ। ਉਹਦੀ ਜਿਹੜੀ ਤਨਖਾਹ ਤਕਰੀਬਨ ਉਦੋਂ ਸ਼ੁਰੂਆਤ 385 ਤੇ ਹੁੰਦੀ ਸੀ ਘੰਟੇ ਦੀ, $3.50 ਘੰਟੇ।
ਤੇ ਕਾਫੀ ਦਾ ਕੱਪ ਵੀ ਉਦੋਂ 10-15 ਸੈਂਟ ਦਾ ਹੁੰਦਾ ਸੀ, 10 ਸੈਂਟ ਦਾ। ਤੇ ਉਹ ਮੈਂ ਫਿਰ ਮੈਨੂੰ ਫਿਕਰ ਪੈ ਗਿਆ, ਲੇ ਆਫ ਹੋ ਗਏ ਵੀ ਹੁਣ ਕਿੱਥੇ ਜਾਈਏ। ਫਿਰ ਮੈਂ ਕੁਦਰਤੀ ਤੌਰ ਤੇ ਉਹਨਾਂ ਨੇ, ਮੈਂ ਗਿਆ ਮੈਨ ਪਾਵਰ ਵਾਲਿਆਂ ਕੋਲੇ ਜਿਹੜੇ ਕਾਉਂਸਲਰ, ਮੈਂ ਕਿਹਾ ਮੈਂ ਕੋਈ ਟ੍ਰੇਨਿੰਗ ਕਰਨੀ ਹੈ। ਤੁਸੀਂ ਦੇਖੋ ਥਾਂ ਥਾਂ ਦਿੱਕਤ ਆਉਂਦੀ ਸੀਗੀ ਕਿ ਕਿਸ ਚੀਜ਼ ਦੀ ਟ੍ਰੇਨਿੰਗ ਲਈ ਗਏ? ਕੋਈ ਮੈਨੂੰ ਟ੍ਰੇਨਿੰਗ ਮਿਲ ਜਾਵੇ, ਓਕੇ, ਕੋਈ ਕਿਸੇ ਟ੍ਰੇਡ ਦੀ। ਤੇ ਮੈਂ ਐਪਲੀਕੇਸ਼ਨ ਉਹਨਾਂ ਤੇ ਕਰਤੀ, ਕਾਉਂਸਲਰ ਨਾਲ ਮੈਂ ਗੱਲਬਾਤ ਕਰਨ ਵਾਸਤੇ ਟਾਈਮ ਲਿਆ ਉਹ ਤੋਂ। ਮੈਂ ਆਖਿਆ ਵੀ ਮੈਂ 6 ਮਹੀਨੇ ਦਾ ਕੋਰਸ ਹੁੰਦਾ ਹੈ ਟਾਇਰ ਰਿਪੇਅਰ ਦਾ ਤੇ ਟਾਇਰਾਂ ਦਾ ਕੰਮ ਕਰਨ ਵਾਸਤੇ। ਠੀਕ ਹੈ ਜੀ। ਸਾਰਾ ਹੋ ਜਿਹੜਾ ਹੁੰਦਾ ਤੇ ਉਹ ਸੀਗਾ ਇੱਧਰ ਵੈਨਕੂਵਰ ਲਈ ਕਿਤੇ। ਓਕੇ। ਤੇ ਮੈਂ ਆਖਿਆ ਵੀ ਮੈਂ ਉਹ ਕਰਨਾ ਚਾਹੁੰਦਾ ਵੀ ਮੈਨੂੰ ਤੁਸੀਂ ਭੇਜੋ। ਉਹ ਫਿਲਪਾਈਨ ਸੀਗਾ ਕਾਉਂਸਲਰ, ਉਹਨੇ ਫਿਰ ਮੇਰੇ ਨਾਲ ਉੱਤੇ ਫਿਰ ਵਿਤਕਰਾ ਕੀਤਾ। ਮੈਨੂੰ ਕਹਿੰਦਾ ਤੇ ਇੱਥੋਂ ਹੋਣਾ ਨਹੀਂ। ਮੈਂ ਕਿਹਾ ਤੈਨੂੰ ਕਿਵੇਂ ਪਤਾ ਮੈਂ ਇੱਥੋਂ ਹੋਣਾ? ਹਾਂ, ਮੈਂ ਕਿਹਾ ਤੂੰ ਮੈਨੂੰ ਭੇਜ ਦੇ। ਉਹਨੇ ਜੀ ਖੈਰ ਮੈਨੂੰ ਭੇਜਿਆ ਨਹੀਂ। ਇੰਗਲਿਸ਼ ਦੀ ਤਾਂ ਪ੍ਰੋਬਲਮ ਸੀਗੀ ਪਹਿਲਾਂ ਹੀ। ਹਾਂਜੀ। ਮੈਂ ਆਰਗੂ ਨਹੀਂ ਕਰ ਸਕਿਆ, ਠੀਕ ਨਹੀਂ। ਹੁਣ ਤਾਂ ਬੋਲੇ ਦੀ ਇੰਗਲਿਸ਼। ਹਾਂਜੀ। ਚਿਰ ਹੋ ਗਿਆ ਆਏ ਨੂੰ ਮੈਨੂੰ ਇੱਥੇ। ਮੈਂ ਆਪ BCIT 4 ਸਾਲ ਲਾਇਆ, ਵੋਕੇਸ਼ਨ ਸਕੂਲ 3 ਸਾਲ ਲਾਇਆ। तो मैं फिर ਉਹਦੇ ਨਾਲ ਇੰਗਲਿਸ਼ ਤੇ ਮੈਂ ਬਹੁਤ ਉਸ ਟਾਈਮ ਤੇ ਮੁਸ਼ਕਿਲ ਸੀਗਾ ਟੇਕ ਕਰ ਗਿਆ। ਉਸ ਵਕਤ ਮੁਸ਼ਕਿਲ ਸੀ ਕਿਉਂਕਿ ਇੰਡੀਆ ਤੋਂ ਪੰਜਾਬੀ ਬੋਲਦੇ ਆ, ਇਹਨਾਂ ਦੇ ਸਕੂਲਾਂ ਚੋਂ ਪੜ੍ਹਦੇ ਆਏ ਆ। ਹਾਂਜੀ। DM ਕਾਲਜ ਮੋਗੇ 2 ਸਾਲ ਲਾਏ ਸੀ ਤੇ ਪਰ ਉਹ ਵੀ ਪਿੰਡਾਂ ਵਾਲੇ ਕਾਲਜ ਆ ਗਿਆ ਸੀਗਾ। ਉਸ ਕਰਕੇ ਮੈਂ ਉਹਨੂੰ ਨਾ ਆਰਗੂ ਨਾ ਕਰ ਸਕਿਆ। ਹਾਂਜੀ। ਖੈਰ ਮੈਂ ਸਬਰ ਕਰ ਲਿਆ। ਫਿਰ ਮੈਂ ਉਹਦੇ ਕੋਲ ਗਿਆ, ਮੈਂ ਆਖਿਆ ਮੈਨੂੰ ਵੈਲਡਿੰਗ ਟ੍ਰੇਨਿੰਗ ਵਾਸਤੇ ਤੋਂ ਭੇਜ ਦੇ। ਵੋਕੇਸ਼ਨਲ ਸਕੂਲ ਟੈਰਸ ਹੁੰਦਾ ਸੀਗਾ ਨਾਰਥ ਵੈਸਟ ਕਮਿਊਨਿਟੀ ਕਾਲਜ। ਓਕੇ। ਉਹਦੇ ਵਾਸਤੇ ਮੈਨੂੰ ਕਹਿੰਦਾ ਵੀ ਤੂੰ ਕੁਆਲੀਫਾਈ ਨਹੀਂ ਹੁੰਦਾ। ਮੈਂ ਆਖਿਆ ਫਿਰ ਮੈਂ ਕੀ ਕਰਾਂ? ਤੰਗ ਕਰ ਰਿਹਾ ਸੀ ਤੁਹਾਨੂੰ? ਤੰਗ ਕਰ ਰਿਹਾ ਨਹੀਂ। ਉਹ ਕਹਿੰਦੇ ਸੀ ਵੀ ਜਿਹੜੇ ਈਸਟ ਇੰਡੀਅਨ ਲੋਕ ਆ, ਈਸਟ ਇੰਡੀਅਨ ਕਹਿੰਦੇ ਸੀ ਉਦੋਂ, ਇਹ ਲੋਕ ਟ੍ਰੇਡਸ 'ਚ ਨਾ ਚਲੇ ਜਾਣ, ਬੈਟਰ ਜੌਬ ਨਾ ਲੈ ਲੈਣ। ਇਹ ਨੌਕਰੀ ਚੰਗੇ ਆ, ਇਹ ਕਲੀਨ ਅਪ ਕਰਨ ਚੰਗੇ ਆ, ਇਹ ਗਾਲਾਂ ਲੈਣ ਤਾਂ ਹੀ ਚੰਗੇ ਆ। ਇਹਨਾਂ ਕੋਲੇ ਚੰਗੀ ਜੌਬ ਨਹੀਂ ਹੋਣੀ ਚਾਹੀਦੀ। ਤੇ ਉਹ ਬੰਦਾ ਖੁਦ ਵੀ ਗੋਰਾ ਨਹੀਂ ਸੀਗਾ, ਫਿਲੀਪੀਨ ਸੀਗਾ। ਹਾਂਜੀ, ਡਿਜ਼ਰਵ ਨਹੀਂ ਕਰਦੇ ਇਹ ਚੰਗੀ ਜੌਬ। ਹਾਂਜੀ ਹਾਂਜੀ। ਕਿਉਂਕਿ ਮੈਂ ਉਹਨਾਂ ਨਾਲ ਆਰਗੂ ਨਹੀਂ ਕਰ ਸਕਦਾ ਸੀ। ਫਿਰ ਕੁਦਰਤੀ ਤੌਰ ਤੇ ਜਿਹੜੀ ਮਿਲ ਸ਼ਟਡਾਊਨ ਹੋਈ ਸੀ, ਉਹਨਾਂ ਨੇ ਆਫਰ ਕੀਤਾ। ਮੈਂ ਯੂਨੀਅਨ ਦੇ ਗਿਆ ਫਿਰ। ਠੀਕ ਹੈ ਵੀ ਮੈਨੂੰ ਇਹ ਕਾਉਂਸਲਰ ਜਵਾਬ ਦੇ ਰਿਹਾ ਹੈ ਵੈਲਡਿੰਗ ਦੀ ਟ੍ਰੇਨਿੰਗ ਵਾਸਤੇ, ਤੁਸੀਂ ਮੈਨੂੰ ਮੇਰੇ ਵਾਸਤੇ ਮੇਰੀ ਬਿਹਾਫ ਤੇ ਗੱਲ ਕਰੋ। ਉਹਨੇ ਯੂਨੀਅਨ ਰਿਪਰੈਜ਼ੈਂਟੇਟਿਵ ਨੇ ਉਹਦੇ ਨਾਲ ਜਾ ਕੇ ਗੱਲ ਕੀਤੀ। ਉਹਦੇ ਥਰੂ ਫਿਰ ਮੈਨੂੰ ਵੋਕੇਸ਼ਨਲ ਸਕੂਲ 'ਚ 10 ਮਹੀਨੇ ਦੇ 1 ਸਾਲ ਦੀ ਟ੍ਰੇਨਿੰਗ ਲਈ ਮੈਂ ਵੈਲਡਿੰਗ ਦੀ 75 ਦੇ ਵਿੱਚ 1975 ਦੇ ਵਿੱਚ। ਠੀਕ ਹੈ ਜੀ। ਤੇ 76 ਦੇ ਵਿੱਚ ਮਤਲਬ ਕਿ 75 ਸ਼ੁਰੂ ਕੀਤੀ, 76 ਤੱਕ ਮੈਂ ਸਟਾਰਟ ਕੀਤੀ। ਓਕੇ। ਫਿਰ ਤੁਸੀਂ ਵੈਲਡਿੰਗ ਦੀ ਜੌਬ? ਫਿਰ ਮੈਂ ਵੈਲਡਿੰਗ ਦੀ ਕੀਤੀ ਟ੍ਰੇਨਿੰਗ 1 ਸਾਲ ਦੀ। ਉਹਦੇ 'ਚ ਮੈਂ 2 ਟਿਕਟ ਲਾਇਆ 1 ਸਾਲ 'ਚ। ਓਕੇ। ਉਦੋਂ DPW ਹੁੰਦਾ ਸੀ। ਹਾਂਜੀ। DPW 3 ਤੇ 4 ਹੁੰਦਾ ਪਾਈਪ ਨੂੰ ਵੈਲਡ ਕਰਨਾ ਗੈਸ ਵੈਲਡਿੰਗ ਨਾਲ। ਓਕੇ। ਜਿਹੜਾ ਬਹੁਤ ਔਖਾ ਹੈ ਗੈਸ ਵੈਲਡਿੰਗ ਦੇ ਨਾਲ। ਤੇ ਉਹ ਮੈਂ 2 ਲਏ। ਠੀਕ ਹੈ। ਕੁਦਰਤੀ ਤੌਰ ਤੇ ਮੈਨੂੰ ਕਾਲਜ ਵੱਲੋਂ ਫੀਲਡ 'ਚ ਕੰਮ ਕਰਨ ਵਾਸਤੇ, ਐਕਸਪੀਰੀਅੰਸ ਕਰਨ ਵਾਸਤੇ ਭੇਜਿਆ ਗਿਆ। ਮੈਂ ਚੁਣਿਆ ਪ੍ਰਿੰਸੀਪਲ ਵੀ ਮੈਂ ਉੱਥੇ ਰਹਿਣਾ। ਹਾਂਜੀ। ਮੈਂ ਹਫ਼ਤਾ ਤਾਂ ਉੱਥੇ ਆ ਕੇ ਘਰੇ ਹੀ ਰਹੂੰਗਾ ਨਾ। ਤੇ ਉੱਥੇ ਵੋਕੇਸ਼ਨਲ ਸਕੂਲ 'ਚ ਮੈਨੂੰ ਆ ਕੇ 5 ਦਿਨ ਇੱਥੇ ਰਹਿਣਾ ਪੈਂਦਾ ਸੀ। ਵੀਕਐਂਡ ਤੇ ਘਰੇ ਆਉਂਦਾ ਹੁੰਦਾ ਸੀ ਮੈਂ, ਕਿਉਂਕਿ ਤੇ ਪੜ੍ਹਦਾ ਸੀ 5 ਦਿਨ। ਹਾਂਜੀ ਹਾਂਜੀ। ਤੇ ਉਹ ਫਿਰ ਮੈਂ ਇੱਕ ਵੈਲਡਿੰਗ ਸ਼ਾਪ ਸੀਗੀ ਪ੍ਰਿੰਸੀਪਲ, ਉਹਦੇ ਫਿਰ ਮੈਂ ਕੰਮ ਕਰਨ ਲੱਗ। ਉਹ 'ਤੇ ਮੈਂ 1 ਹਫ਼ਤਾ ਕੰਮ ਕੀਤਾ ਐਕਸਪੀਰੀਅੰਸ। ਉਹ ਬੰਦੇ ਨੂੰ ਮੇਰਾ ਕੰਮ ਬਹੁਤ ਪਸੰਦ ਆਇਆ। ਉਹ ਮੈਨੂੰ ਕਹਿੰਦਾ ਵੀ ਜਦੋਂ ਤੇਰੀ ਟ੍ਰੇਨਿੰਗ ਫਿਨਿਸ਼ ਹੋ ਗਈ ਯੂ ਕਮ ਬੈਕ ਟੂ ਮਾਈ ਸ਼ਾਪ, ਮੈਂ ਤੈਨੂੰ ਜੌਬ ਦੇਵਾਂਗਾ। ਉਹ ਖੈਰ ਮੇਰੀ ਟ੍ਰੇਨਿੰਗ ਫਿਨਿਸ਼ ਨਹੀਂ ਹੋਈ ਸੀ। ਮੇਰਾ ਜਿਹੜਾ DPW 4 ਸੀਗਾ ਟਿਕਟ, ਵੈਲਡਿੰਗ ਟਿਕਟ, ਉਹ ਰਹਿ ਗਿਆ। ਪਹਿਲਾਂ ਮੈਂ ਪਾਸ ਕਰ ਲਿਆ DPW 3। ਹਾਂਜੀ ਆਇਆ। ਤੇ ਉਹ ਮੈਨੂੰ ਉਹਦਾ ਫੋਨ ਆ ਗਿਆ। ਮੈਨੂੰ ਕਹਿੰਦਾ ਵੀ ਇੱਦਾਂ ਕਰਕੇ ਵੀ ਮੈਨੂੰ ਮੰਡੇ ਆ ਜਾ, ਮੈਨੂੰ ਲੋੜ ਆ। ਮੈਂ ਆਖਿਆ ਨਹੀਂ, ਮੇਰੀ ਫਰਾਈਡੇ ਕਲਾਸ ਫਿਨਿਸ਼ ਹੋਣੀ ਆ ਦੀ ਟੈਸਟ ਦੀ, ਤੇ ਮੈਂ ਟੈਸਟ ਬਣਾਉਣ ਤੋਂ ਬਾਅਦ ਆਊਂਗਾ। ਕਹਿੰਦਾ ਨਹੀਂ ਤੂੰ ਆ ਜਾ, ਮੈਂ ਤੈਨੂੰ ਇਹਦੇ ਤੈਨੂੰ ਅਲਪੇਯੋ। ਮੈਂ ਆਖਿਆ ਵੀ ਨਹੀਂ, ਮੈਂ ਕੰਪਲੀਟ ਕਰਨੀ ਆ। ਇੰਨਾ ਪਾਸ ਪਹੁੰਚ ਗਿਆ, ਥੋੜਾ ਜਿਹਾ ਹੀ ਹੋਰ ਰਹਿ ਗਿਆ। ਮੈਂ ਇਹਨੂੰ 4th ਤੋਂ ਕੰਪਲੀਟ ਕਰ। ਸਾਰੇ ਨਹੀਂ ਜੀ ਕਰਦੇ ਉਹ, ਹਾਂਜੀ ਕੋਈ ਕਰਦਾ। ਠੀਕ ਹੈ। ਤੇ ਆਈ ਵਾਸ ਵਨ ਆਫ ਦਮ। ਮੈਂ ਕਿਹਾ ਮੈਂ ਕਰਨਾ ਹੀ। ਅੱਛਾ, ਮੈਂ ਜੀ ਕੋਈ ਦਿਨ ਨਹੀਂ ਮਿਸ ਕੀਤਾ ਟ੍ਰੇਨਿੰਗ। ਮੈਂ ਫਰਾਈਡੇ ਚਲਾ ਗਿਆ ਤੇ ਮੰਡੇ ਮੈਂ ਕੰਮ ਤੇ ਚਲਾ ਗਿਆ। ਠੀਕ ਹੈ। ਐਗਜ਼ਾਮ ਦੇ ਕੇ ਮੰਡੇ ਕੰਮ ਤੇ ਚਲਾ ਗਿਆ। ਮੰਡੇ ਫਿਰ ਉਸ ਸ਼ਾਪ ਦੇ ਵਿੱਚ ਫਿਰ ਮੈਂ 12 ਸਾਲ ਕੰਮ ਕੀਤਾ। ਓਕੇ।
ਫੈਬ ਸ਼ਾਪ ਸੀ ਉਹ। ਹਾਂਜੀ। ਫਿਰ ਉਹਨੇ ਬੰਦੇ ਨੇ ਮੈਨੂੰ ਭੇਜਿਆ ਸਕੂਲ ਟਾਇਰਸ ਅਗੇਨ ਨੈਕਸਟ ਹਾਇਰ ਟਿਕਟ ਵਾਸਤੇ। ਠੀਕ ਫਿਰ ਹੈ। ਮੈਂ ਜਿਹੜਾ ਪ੍ਰੈਸ਼ਰ ਵੈਸਲ ਬਿਲਡ ਕਰਨ ਵਾਸਤੇ ਉਹ ਟਿਕਟ ਲਈ, ਪ੍ਰੈਸ਼ਰ ਵੈਸਲ ਬਿਲਡ ਕਰ ਸਕਦਾ ਮੈਂ, ਸਟੀਮ ਲਾਈਨ, ਪਾਈਪ ਲਾਈਨਸ, ਉਹ ਟਿਕਟ ਲੈ ਮੈਂ, ਜਾਂ ਮਤਲਬ ਕਿ ਸਾਰੇ ਟਿਕਟ ਲੈ ਲਏ ਮੈਂ ਉੱਥੇ। ਠੀਕ ਹੈ। ਫਿਰ ਉਹ ਮੈਨੂੰ ਉਹਨੇ ਆਫਰ ਕੀਤਾ ਬਈ ਤੂੰ ਫੈਬਰੀਕੇਸ਼ਨ ਵਾਸਤੇ ਮੈਂ ਤੈਨੂੰ ਭੇਜਣਾ ਚਾਹੁੰਦਾ। ਠੀਕ ਹੈ। ਆਰ ਯੂ ਇੰਟਰਸਟਡ? ਮੈਂ ਕਿਹਾ ਠੀਕ ਹੈ ਜੀ। ਉਹ BCIT ਆਉਣਾ ਸੀ ਪ੍ਰਿੰਸੀਪਲ, ਪਰ ਉਹ ਬੰਦੇ ਨੇ ਮੈਨੂੰ BCIT, ਮੈਂ ਉਦੋਂ ਮੋਨਾ ਹੁੰਦਾ ਸੀ। ਓਕੇ। ਮੈਨੂੰ BCIT ਉਹਨੇ ਭੇਜਿਆ। ਵੈਰੀ ਨਾਈਸ। ਭੇਜਿਆ ਉਹਦਾ ਮੇਰੀ ਫੁੱਲ ਪੇ ਮਿਲਦੀ ਸੀ ਮੈਨੂੰ, ਲਿਵਿੰਗ ਅਲਾਊਂਸ ਵੀ ਮਿਲਦਾ ਸੀ ਮੈਨੂੰ, ਲਿਵਿੰਗ ਅਵੇ ਫਰਮ ਹੋਮ ਅਲਾਊਂਸ ਮਿਲਦਾ ਸੀ। ਇੱਥੇ ਫਿਰ ਮੇਰੇ ਰਿਸ਼ਤੇਦਾਰ ਸੀ, ਰਿਸ਼ਤੇਦਾਰਾਂ ਕੋਲ ਮੈਂ ਰਹਿਣਾ, ਤੇ ਮੈਂ 1 ਮਹੀਨਾ BCIT ਚਲਾਉਣਾ। BCIT ਦੇ ਵਿੱਚ ਉਦੋਂ 1 ਮਹੀਨੇ 'ਚ ਸਾਰੇ ਸਾਲ ਦਾ ਹੀ ਕੰਮ ਕਰਾਉਂਦੇ ਸੀ ਜੀ। ਫੁੱਲ ਕੋਰਸ ਹੁੰਦਾ ਸੀਗਾ, ਤੇ ਬਹੁਤ ਤੇਜ਼ੀ ਨਾਲ ਉਹਨਾਂ ਨੇ ਟੀਚ ਕਰਨਾ, ਤੇ ਤੁਸੀਂ ਕੈਚ ਕਰਕੇ ਨਹੀਂ ਤਾਂ ਨਹੀਂ। ਪਰ ਮੈਂ ਉੱਥੇ ਮਿਹਨਤ ਬਹੁਤ ਕੀਤੀ ਜੀ। ਮੈਨੂੰ ਪਤਾ ਸੀ ਮੇਰੀ ਜਿਹੜੀ ਵੀਕਨੈਸ ਹੈ ਇੰਗਲਿਸ਼ ਆ, ਪਰ ਮੈਂ ਉੱਥੇ ਇੰਨੀ ਮਿਹਨਤ ਕੀਤੀ, ਆਪਦਾ ਹੋਮਵਰਕ 3 ਵਜੇ ਤੜਕੇ ਮੈਂ ਸ਼ੁਰੂ ਕਰ ਲੈਣਾ, ਤੇ ਮੈਂ ਸਾਰਾ ਤਿਆਰ ਕਰਕੇ ਫਿਰ ਸਕੂਲ ਜਾਣਾ BCIT। ਉਹਦੇ 'ਚ ਮੈਨੂੰ 96% ਮੇਰੇ ਮਾਰਕਸ ਆਏ। ਵੈਰੀ ਨਾਈਸ ਜੀ, ਦੈਟਸ ਵੈਰੀ ਇੰਪ੍ਰੈਸਿਵ। ਤੇ ਉਹ ਫਿਰ ਮੈਂ ਸਾਲ ਬਾਅਦ ਚਲਾ ਗਿਆ। ਫਿਰ ਮੈਨੂੰ 4 ਸਾਲ ਲਗਾਤਾਰ ਉਹਨੇ ਭੇਜਿਆ। ਫਿਰ ਮੈਨੂੰ ਜਰਨੀਮੈਨ ਫੈਬਰੀਕੇਟਰ ਦਾ ਮਿਲਿਆ ਡਿਪਲੋਮਾ। 2 ਡਿਪਲੋਮੇ ਮਿਲੇ ਮੈਨੂੰ ਫਿਰ। ਓਕੇ। ਇੱਕ ਜਰਨੀਮੈਨ ਫੈਬਰੀਕੇਟਰ, ਇੱਕ ਜਰਨੀਮੈਨ ਵੈਲਡਰ। ਠੀਕ ਹੈ ਜੀ। ਤੇ ਪਰ ਉਹਦੇ ਬਿਟਵੀਨ ਉੱਥੇ ਕੰਮ ਕਰਦਾ ਸੀ, ਇਹ ਮੈਨੂੰ ਪ੍ਰੋਬਲਮ ਇਹ ਚੱਲਦੀ ਰਹੀ ਜੀ, ਜਿਹੜੀ ਡਿਸਕ੍ਰਿਮੀਨੇਸ਼ਨ ਦੀ ਆ। ਥਾਂ ਹੁੰਦੀ ਰਹੀ, ਸਟੋਰਾਂ 'ਚ ਵੀ ਹੁੰਦੀ ਸੀਗੀ, ਬੈਂਕ 'ਚ ਵੀ ਹੁੰਦੀ ਸੀਗੀ, ਈਵਨ ਆਪਣੇ ਲੋਕ ਵੀ ਕਈ ਜਿਹੜੇ ਹੈਗੇ ਪੁਰਾਣੇ ਆਏ ਉਹ ਵੀ ਕਰਦੇ ਸੀ। ਨਵਿਆਂ ਨੂੰ ਤਾਂ ਉਹ ਸਮਝਦੇ ਕੱਖ ਨਹੀਂ ਸੀ ਵੀ ਇਹ ਤਾਂ ਲੂਜ਼ਰ ਹੀ ਆ। ਉਹ ਹੀ ਕੰਮ ਚੱਲਦਾ ਰਿਹਾ ਜੀ ਉਹਦਾ, ਨਾਲ ਦੀ ਨਾਲ ਉਹਦਾ ਡਿਸਕ੍ਰਿਮੀਨੇਸ਼ਨ ਦਾ। ਪ੍ਰਿੰਸੀਪਲ ਰਹਿੰਦਿਆਂ ਕਈ ਵਾਰੀ ਨੇਟਿਵ ਉੱਥੇ ਬਹੁਤ ਰਹਿੰਦੇ ਸੀ। ਹਾਂਜੀ ਹਾਂਜੀ। ਉਹ ਨੇਟਿਵ ਆਪ ਡਿਸਕ੍ਰਿਮੀਨੇਟ ਹੋਏ ਆ, ਬਟ ਉਹ ਫਿਰ ਤੁਹਾਡੇ ਨਾਲ ਕਰਦੇ ਸੀ। ਉਹ ਗਾ ਮੇਰੇ ਨਾਲ ਕਰਦੇ ਸੀਗੇ, ਮੈਨੂੰ ਗਾਲਾਂ ਕੱਢਣੀਆਂ। ਤੁਸੀਂ ਯਕੀਨ ਕਰਿਓ ਬਈ ਜਦੋਂ ਫੁੱਟਪਾਥ ਤੇ ਗੋਰੇ ਜਾਂ ਨੇਟਿਵ ਆਉਂਦੇ ਸੀ ਤੇ ਅਸੀਂ ਥੱਲੇ ਉਤਰ ਜਾਂਦੇ ਹੁੰਦੇ ਸੀ ਬਈ ਇਹ ਗਾਲਾਂ ਨਾ ਕੱਢਣ ਜਾਂ ਬਾਦਰ ਨਾ ਕਰਨ। ਫਿਰ ਵੀ ਬਰਾਬਰ ਆ ਕੇ ਉਹਨਾਂ ਨੇ ਕੋਈ ਬੈਡ ਕਮੈਂਟਸ ਕਰਨੀ ਤਾਂ ਅਸੀਂ ਕੋਲ ਦੀ ਨਾ ਜਾਣਾ। ਸਾਡੇ ਕੋਲ ਜ਼ਰੂਰਤ ਨਹੀਂ ਹੁੰਦੀ ਸੀਗੀ ਵੀ ਇਹਨਾਂ ਨੂੰ ਕੁਝ ਕਹੀਏ, ਅਸੀਂ ਡਰਦੇ ਹੁੰਦੇ ਸੀ। ਉਹਨਾਂ ਦਾ ਕੀ ਕਰਨਾ, ਉਹਨਾਂ ਦਾ ਉਹ ਗਰੁੱਪ ਹੁੰਦਾ ਸੀਗਾ, ਠੀਕ ਨਹੀਂ, ਇਕੱਲਾ ਤੇ ਇਕੱਲਾ ਨਹੀਂ ਕਰਦਾ ਸੀਗਾ, ਗਰੁੱਪ ਹੁੰਦਾ ਸੀਗਾ। ਉਹਨਾਂ ਨੇ ਇਹਨੂੰ ਬੜਾ ਕੁਝ ਕਰਨਾ, ਉਹਨਾਂ ਨੇ ਗਾਲਾਂ ਦੇਣੀਆਂ, ਜਿਹੜਾ ਕੁਝ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਹਿੰਦੂ ਪਾਕੀ, ਗੋ ਬੈਕ ਟੂ ਇੰਡੀਆ, ਠੀਕ ਨਹੀਂ। ਇਹ ਅਸੀਂ ਸਹਿੰਦੇ ਰਹੇ, ਜਿਹੜਾ ਕਿ ਬਹੁਤ ਪੇਨਫੁਲ ਸੀ। ਇਹਨੂੰ ਤੁਸੀਂ ਬੁਲਿੰਗ ਕਹਿ ਸਕਦੇ ਆ। ਬੁਲਿੰਗ ਹੀ ਹੈ। ਹਾਂਜੀ। ਉਹ ਕੰਮ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਸੀਗੀ। ਅੱਛਾ, ਕੰਮ ਤੇ ਮੈਂ ਇਹੋ ਜਿਹਾ ਕੰਮ ਕਰਨਾ, ਮੈਨੂੰ ਕੰਮ ਦੀ ਜਿਹੜੀ ਸੀ ਸਾਰੇ ਟਿਕਟ ਲੈ ਲਏ ਮੈਂ। ਮੈਥੋਂ ਸਗੋਂ ਨਾਲ ਦੇ ਨੇ ਪੁੱਛਣਾ ਵੀ, ਮੈਂ ਉਹ ਕੰਮ ਕਰ ਲੈਂਦਾ ਜਿਹੜੇ ਦੂਜੇ ਨਹੀਂ ਕਰ ਸਕਦੇ ਸੀਗੇ, ਜਿਹੜਾ ਮੈਂ ਇੱਥੋਂ BCIT 'ਚੋਂ ਸਿੱਖ ਕੇ ਗਿਆ। ਉਹਦਾ ਕੌਨਫੀਡੈਂਸ ਮੇਰੇ ਤੇ ਬਹੁਤ ਬਣ ਗਿਆ। ਤੇ ਉੱਥੇ ਮੈਨੂੰ ਨਹੀਂ ਮਿਲਦੀ ਸੀਗੀ ਕੋਈ ਮੇਰੇ ਨਾਲ ਡਿਸਕ੍ਰਿਮੀਨੇਸ਼ਨ ਜਾਂ ਕੋਈ, ਮੈਂ ਕੰਮ ਬਹੁਤ ਕਰਦਾ ਸੀਗਾ। ਹਾਂਜੀ ਹਾਂਜੀ। ਬਹੁਤ ਜ਼ਿਆਦਾ ਦੇਹ ਤੋੜ ਕੇ ਉੱਥੇ ਕੰਮ ਕੀਤਾ, ਤੇ ਉਹਦਾ ਬਿਜ਼ਨਸ ਵੀ ਬੜਾ ਸੀ, ਅੱਗੇ ਲੈ ਕੇ ਗਿਆ। ਮੇਰੇ ਤੇ ਇੰਨਾ ਉਹਦਾ ਟਰਸਟ ਸੀਗਾ, ਮੈਨੂੰ ਆਪਸ ਦੀਆਂ ਚਾਬੀਆਂ ਦੇ ਦਿੱਤੀਆਂ ਸੀਗੀਆਂ। ਤੇ ਉਹ ਗੋਰਾ ਹੀ ਸੀਗਾ? ਉਹ ਗੋਰਾ ਸੀ ਜੀ, ਹਾਂ। ਪਰ ਇੱਕ ਵਾਰੀ ਮੈਨੂੰ ਉਹਨੇ ਹਰਟ ਕੀਤਾ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਹਾਂਜੀ ਹਾਂਜੀ। 1986 ਦੇ ਵਿੱਚ ਮੈਂ ਅੰਮ੍ਰਿਤ ਛਕ ਲਿਆ। ਓਕੇ। 1986 ਦੇ ਵਿੱਚ ਮੈਂ ਅੰਮ੍ਰਿਤ ਛਕ ਲਿਆ, ਤੇ ਮੇਰਾ ਜਿਹੜਾ ਸੀਗਾ ਅਪੀਅਰੈਂਸ ਫੇਸ ਦੀ ਬਦਲਣੀ ਸੀ। ਬਿਲਕੁਲ ਜੀ, ਬਿਲਕੁਲ, ਠੀਕ ਨਹੀਂ। ਤੇ ਮੈਨੂੰ ਪਤਾ ਲੱਗ ਗਿਆ ਵੀ ਉਹ ਡਿਸਲਾਈਕ ਕਰਦਾ ਹੈ। ਮੈਂ ਕੰਮ ਕਰਨਾ ਜਾਰੀ ਰੱਖਿਆ ਉੱਥੇ, ਪਰ ਉਹ ਮੈਥੋਂ ਨਾ ਥੋੜਾ ਜਿਹਾ ਉਹ ਨਫ਼ਰਤ ਕਰਨ ਲੱਗ ਪਿਆ। ਓਕੇ। ਹੀ ਇਜ਼ ਅ ਡਿਫਰੈਂਟ ਪਰਸਨ ਨਾਓ। ਮੈਂ ਉਹਨੂੰ ਦੱਸਦਾ, ਫਿਰ ਮੈਨੂੰ ਕਹਿੰਦੇ ਕੀ ਗੱਲ? ਮੈਂ ਆਖਿਆ ਜੀ ਮੈਂ ਹੁਣ ਸਿੱਖ ਬਣ ਗਿਆ। ਪਹਿਲਾਂ ਮੈਂ ਸਿੱਖ ਨਹੀਂ ਸੀ, ਮੈਂ ਸਿੱਖ ਬਣ ਗਿਆ। ਤੇ ਇਹ ਦੀਆਂ ਜਿਹੜੀਆਂ ਚੀਜ਼ਾਂ ਵੀ ਮੈਂ ਇਹ ਮੇਰੀ ਦਾੜੀ ਹੋ ਗਈ, ਕੇਸ ਹੋਣਗੇ ਮੇਰੇ, ਪਰ ਮੈਂ ਦਸਤਾਰ ਨਹੀਂ ਸਜਾਉਂਦਾ ਸੀ ਕੰਮ ਤੇ। ਠੀਕ ਹੈ ਜੀ। ਮੈਂ ਕੰਮ ਤੇ ਵੈਲਡਿੰਗ ਵਾਲੀ ਕੈਪ ਲੈ ਲੈਂਦਾ ਸੀ, ਟੋਪੀ ਜਿਹਨੂੰ ਕਹਿੰਦੇ ਨੇ। ਹਾਂਜੀ ਹਾਂਜੀ। ਤੇ ਉਹਦੇ ਜੂੜੇ ਦੇ ਉੱਪਰ ਉਹ ਲੈ ਲੈਣੀ। ਠੀਕ ਹੈ ਜੀ। ਮੈਨੂੰ ਪਤਾ ਸੀ ਵੀ ਇਹ ਨਫ਼ਰਤ ਕਰਦਾ। ਜੇ ਮੈਂ ਦਸਤਾਰ ਬੰਨ੍ਹ ਕੇ ਆ ਗਿਆ ਤੇ ਇਹਨੇ ਮੈਨੂੰ ਕੰਮ ਦਾ ਖਤਰਾ ਮੈਨੂੰ। ਸੋ ਇੱਕ ਦਿਨ ਕੀ ਹੋਇਆ, ਸਨੋ ਬਹੁਤ ਪਈ ਜੀ, ਵੈਰੀ ਇੰਟਰਸਟਿੰਗ। ਸਨੋ ਬਹੁਤ ਪਈ, ਅਸੀਂ ਬਾਹਰ ਕੰਮ ਕਰਨ ਗਏ, ਸਾਡਾ ਸਾਰਾ ਇੱਕ ਗਰੁੱਪ। ਹਾਂਜੀ ਹਾਂਜੀ। ਬਾਹਰ ਕੰਮ ਕਰਨ ਗਏ ਤੇ ਠੰਡ ਬਹੁਤ ਸੀਗੀ, ਮਾਈਨਸ ਸੀਗੀ। ਉਹ ਉੱਪਰ ਆਪਣੇ ਸਾਰੇ ਗੋਰੇ ਤੇ ਨੇਟਿਵ ਟੂਕਾਂ ਪਾ ਕੇ ਚਲੇ ਗਏ ਸਿਰ ਤੇ, ਜਿਹੜੇ ਟੂਕ ਹੁੰਦੇ। ਹਾਂਜੀ ਹਾਂਜੀ। ਤੇ
ਮੈਨੂੰ ਮੌਕਾ ਮਿਲ ਗਿਆ ਪੱਗ ਬੰਨਣ ਦਾ, ਫਿਰ ਗੋਲ ਛੋਟੀ ਪੱਗ, ਜਿਹੜੀ ਬਿਲਡਿੰਗ ਹੈ ਹੈਲਮਟ ਦੇ ਦੂਜੇ ਦੋ ਤਿੰਨ ਚੱਕਰੀ ਲੱਗਦੇ ਜਿਹਦੇ 2-3 ਪੇਚ ਹੁੰਦੇ ਜਿਹਦੇ, ਹਾਂਜੀ ਹਾਂਜੀ, ਫਲੈਟ ਜਿੱਦਾਂ ਛੋਟੀ ਵਾਲੀ, ਮੈਂ ਉਹ ਬੰਨ ਲਈ, ਪਰਨਾ ਜਿਵੇਂ ਪਰਨਾ ਹੁੰਦਾ, ਉਹ ਮੈਂ ਬੰਨ ਲਈ ਤੇ ਉਹ ਜਾਬ ਤੇ ਮੇਰਾ ਬਾਸ ਆ ਗਿਆ, ਮੈਨੂੰ ਕਹਿੰਦਾ ਵਾਟਸ ਦੈਟ, ਮੈਂ ਕਿਹਾ ਇਹਨੂੰ ਟਰਬਨ ਕਹਿੰਦੇ ਆ, ਮੈਨੂੰ ਕਹਿੰਦਾ ਯੂ ਲੁੱਕ ਡਿਫਰੈਂਟ, ਮੈਂ ਕਿਹਾ ਯੈਸ ਆਈ ਐਮ ਡਿਫਰੈਂਟ, ਮੈਂ ਕਿਹਾ what do you think? ਮੈਂ ਕਿਹਾ they are covering their head, I covered my head, you know, they covered with the toque, I covered with my turban, ਠੀਕ ਨਹੀਂ, ਮੈਂ ਕਿਹਾ ਤੂੰ ਮੈਂ ਫਿਰ ਵੀ ਬਰਾਊਨ ਆ ਤੇ ਤੁਹਾਡੇ ਤੋਂ ਮੈਂ ਵੱਖਰਾ ਰਹਿਣਾ ਹੈ, ਮੈਂ ਬਰਾਊਨ ਆ, ਮੈਂ ਕਿਹਾ I can't change my color, ਠੀਕ ਨਹੀਂ, ਖੈਰ ਫਿਰ ਕੀ ਹੋ ਗਿਆ, ਮੈਂ ਉਨੀ ਕੁ ਛੋਟੀ ਜਿਹੀ ਬੰਨ੍ਹਣ ਲੱਗ ਪਿਆ, ਉਹ ਮੇਰੇ ਨਾਲ ਫਿਰ ਨਫ਼ਰਤ ਕਰਨ ਲੱਗ ਪਿਆ। ਇੱਕ ਦਿਨ ਉਹਨੇ ਮੈਨੂੰ ਇੱਕ ਬਹੁਤ ਪਿੰਚ ਕਰਨ ਵਾਲੀ ਗੱਲ ਕਹੀ, ਮੈਨੂੰ ਕਹਿੰਦਾ ਵੀ ਕਿਉਂਕਿ ਲੀਗਲੀ ਮੈਨੂੰ ਉਹਨੂੰ ਫਾਇਰ ਨਹੀਂ ਕਰ ਸਕਦਾ ਸੀ, ਹਾਂਜੀ, ਉਹ ਚਾਹੁੰਦਾ ਸੀ ਵੀ ਮੈਂ ਹੁਣ ਛੱਡ ਜਾਵਾਂ, ਮੈਨੂੰ ਕਹਿੰਦਾ ਮੇਰੇ ਕਸਟਮਰ ਹੁਣ ਕਹਿੰਦੇ ਹੁਣ ਤੇਰੀ ਐਕਸਪੀਰੀਅੰਸ ਜਿਹੜੀ ਤੇਰੀ ਹੈਗੀ ਆ ਉਹ ਠੀਕ ਨਹੀਂ ਗੀ, ਮੈਂ ਕਿਹਾ ਫੇਰ ਤੂੰ ਕੀ ਚਾਹੁੰਦਾ, ਮੈਂ ਕੀ ਚਾਹੁੰਦਾ, ਤੂੰ ਕਹਿੰਦਾ ਮੈਂ ਤੈਨੂੰ ਦੱਸਣਾ ਚਾਹੁੰਦਾ ਵੀ ਮੇਰੇ ਕਸਟਮਰ ਲਾਈਕ ਨਹੀਂ ਕਰਦੇ ਤੇਰੀ ਅਪੀਅਰੈਂਸ ਦਸਤਾਰ ਨਾਲ ਪੱਗ ਨਾਲ, ਹਾਂਜੀ, ਮੈਂ ਕਿਹਾ ਤੂੰ ਮੈਨੂੰ ਆਪਣੇ ਕਸਟਮਰ ਦਾ ਨਾਂ ਦੇ, ਮੈਂ ਉਹਦੇ ਨਾਲ ਜਾ ਕੇ ਗੱਲ ਕਰੂੰਗਾ। ਹੁਣ ਉਹ ਟਾਊਨ ਸੀ ਛੋਟਾ, ਨੌਕਰੀਆਂ ਮਿਲਦੀਆਂ ਨਹੀਂ ਸੀ ਤੇ ਤੁਹਾਨੂੰ ਫਿਕਰ ਪੈ ਜਾਂਦਾ ਸੀਗਾ ਨੌਕਰੀ, ਸਹੀ ਗੱਲ ਹੈ ਜੀ, ਸਹੀ ਗੱਲ, ਤੇ ਮੈਨੂੰ ਜਦੋਂ ਉਹਨੇ ਇਹ ਗੱਲ ਕਹਿਤੀ ਤੇ ਮੈਨੂੰ ਫਿਕਰ ਪੈ ਗਿਆ ਆਪਦੀ ਨੌਕਰੀ ਦਾ, ਮੇਰੀ ਜੌਬ ਦਾ ਫਿਕਰ ਪੈ ਗਿਆ ਮੈਨੂੰ ਵੀ ਇਹ ਤਾਂ ਮੈਨੂੰ ਹੁਣ ਨਫ਼ਰਤ ਕਰਨ ਲੱਗ ਪਿਆ, ਹਾਂਜੀ ਹਾਂਜੀ, ਤੇ ਮੈਨੂੰ ਇਹਦਾ ਕਹਿਣ ਦਾ ਮਤਲਬ ਹੈ ਵੀ ਹੁਣ ਤੂੰ ਜਾਂ ਤਾਂ ਛੱਡ ਦੇ ਕੰਮ ਤੇ ਜਾਂ ਤੂੰ ਵਾਲ ਕਟਾ ਦੇ। ਮੈਂ ਕਿਹਾ ਦੋਨੋਂ ਤੋਂ ਨਹੀਂ, ਮੈਂ ਡਾਕਟਰ ਕੋਲ ਗਿਆ, ਮੈਂ ਥੋੜਾ ਅਪਸੈਟ ਹੋ ਗਿਆ, ਮੈਂਟਲੀ ਸਿੱਕ ਹੋ ਗਿਆ ਮੈਂ। ਡਾਕਟਰ ਮੈਨੂੰ ਕਹਿੰਦਾ ਵੀ ਇਹ ਜਿਵੇਂ ਚਾਹੁੰਦੇ ਉਵੇਂ ਨਾ ਕਰੀ, ਤੂੰ ਨਾ ਕੁੱਟ ਕਰਨਾ ਤੇ ਨਾ ਹੀ ਤੂੰ ਆਦੇ ਸਿਰ ਤੋਂ ਪੱਗ ਲਈ, ਕੁੱਟ ਨਾ ਕਰੀ, ਇਹ ਤੈਨੂੰ ਹਟਾਉਣਗੇ ਤਾਂ ਕਹਿੰਦਾ